اس جلسہ کے تارے سلام یا حسین یا حسین علیہ الصلوۃ والسلام دعا ورائے تنزیل نور امامت بسم اللہ الرحمن الرحیم اللهم صل على محمد وآل محمد اللهم كل وليك الحجة ابن الحسن العسكري عليه الصلاة والسلام صلواتك عليه وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وعينا حتات اس کے نہو ارزقتو آؤں و تمت آہو فی ہا طویلا یا کاشف الکرب ام واجہ الحسین علیہ السلام اکشف کربی و قروب المومنین بحق اخیق الحسین یا ابل فضل العباس علیہ السلام والسلام نزیلو کا ہے سو متجاہت رکابی وزیفو کا ہے سو کنتو من البلاد یا صاحب العصر والزمان ادرکنی ولا تہلکنی بحق امک وجدتک سیدت النساء العالمین رب صلی علی محمد و آل محمد اجل فرجہم و ساحل ذکر پاک دی مزید مقبولیت دی خاطر اول تو آخر تک با جماعت اور بلند صلوات تلاوت اللہم ماشاءاللہ تمام مریض مومنین دی شفا یابی اموات دی مغفرت ملت جعفریہ دے شہداء دے بلندی درجات مجلس پاک دے حاضرین و بانیان دے تکمیل مقاصد اور قبولیت حاجات واسطے قاضی الحاجات خاندان تے اول تو آخر تک بلند ترین صلوات تلاوت اللہم صلی علی محمد و آل محمد تھوڑے ساڈے دین اور یقین مطابق ذکر پاک دے پاک وارث پہلے عزادار دے آمن تو پہلے ذکر چ تشریف لیا کے آخری دے ٹر جاون تک وارث پاک ذکر چ موجود رہندے ہیں وارثان ذکر دے احترام اور استقبال تمام احباب ابل دو آخر تک سر جی کے اکھاں بند اور صلوات باوازے اللہم صلی علی محمد و آل محمد عظیم اللہ اہل بیت رسالت دی عظمت دا صدقہ نہایت ہی واجب القادر سادات غیر سادات شیعہ سنی عزاداران محسن انسانیت دا ذکر پاک دی بابرکت محفل تشریف فرما ہویا بانیان مجلس عزادا پرخلوص دو روزہ اہتمام مدا خانہ دے علماء و ذاکرین دے پڑے فضائل و مصائب حقیر دے عجم و سخن عزت والی بارگاہ وچ قبول اور منظور اجتماع بہت عظیم ہے اور دو دن دی مسلسل عبادت دا نتیجہ ہے میں ہر مجلس پاکے قریباً عرض کردہ رہنا آمین آکھنا دعا منگنا اتنی بڑی عبادت ہے جو علی بادشاہ وعدہ فرمایا جڑا مومن مومن واسطے دعا منگے وہ اپنی دعا نہ ہی منگ سکے تو پریشان نہ ہوئے او دی حاجت جانے میں علی جانے میں بسم اللہ وسائل شیعہ چ میں ستویں بادشاہ دا حکم پڑھیا ہے مالک فرما رہے ہیں جڑا مومن زمین تے خلوص نال مومن بھرا واسطے دعا کرے اللہ آسمان دے 200,000 فرشتیاں نوں دے اس اپنے مومن بھرا واسطے منگے تو سب 200,000 فرشتے اس واسطے دعا کر پھر پتہ نہیں دعا والے دی دعا قبول نہ ہوئے آمین والے دی آمین قبول 40 علی والے دعا منگن معصوم فرمین دین اللہ ملائک نو حکم دین دینے دعا واپس نہیں کرنی 40 علی والا جو رال کے پیو مانگ دین تو ساں ہزاراں دی تعداد جو ان میں یقین ہے جو آمین دی تکلیف بیٹھے کھلوتے عزادار ضرور فرمین سو جتھے کوئی بادشاہ دا عزادار کسے تکلیف جھے مالک صحت عطا
بلخص جن مریضان دیاں دعائیں میں حقیر دے ذمے چاچا ملک منیر صاحب، محمد افضل صاحب، مخدوم سید نزاکت شاہ صاحب، مومن دا بچہ، ایک مومن دی والدہ، جنہاں جنہاں دعائیں حقیر دے ذمے لائیاں اس ذکر پاک دی عزت اور عظمت دا صدقہ مالک المریض مومنین نو شفا کاملہ بحق معصوم جو فانی جہان چھڑ گئے کبیرہ صغیرہ گناہ معاف، پھر تھک کے آمین پہ دیو سارے مل کے آکو، اتنی آمین آکو نال والے مومن گواہ بن جامن. بلخص دو دن دی جملہ عبادت دا ثواب مجلس پاک دے حاضرین، بانیان، منتظمین، معاونین دے، خاندان دے، مرحومین دے نامہ اعمال وچ درج. بڑی مہربانی، جتنی تواڈے واسطے دعا اچھی منگا اتنی اچھی آمین آکھ کے دل دی تڑپ دی گواہی دینا. موت تو پہلے ہر آزادار نو مالک اللہ اپنے گھر دا حج کربلا مولا دی زواری نصیب الہی آمین. موت آ جائے مگر علی والے دا ہاتھ کسے کمینے دا محتاج نہ ہوئے. عالمین دے جھگڑے ختم ہون دا واحد طریقہ عدل حق دا نظام حقیقی نافذ ہو جائے. مالک اللہ اپنی عزت و عظمت دا صدقہ حقیقی آیت اللہ العظمہ شہنشاہ معظم بقیت اللہ العظم شریک القرآن کامل کفر و طغیان دافع ظلم والعدوان مظہر الایمان سر اللہ القدیم حجاب اللہ الکبریٰ قدرت اللہ العظمیٰ حضرت ولی اللہ صلی اللہ علیہ السلام دے ظہور پاک اج تعظیم الہی آمین. مستجاب ہوندی ہے دعا تاں جو معصوم دے حکم دتا ہے دعا دے بعد بندہ محمد والے محمد تے صلوات پڑھے تو قبول ہو جائے گی اسی صلوات. کوئی لمبی تقریر نہیں، کوئی تمہید نہیں. دو دن دی اتنی شدت دی گرمی اچ مسلسل عبادت دے بعد شرفا دا ذکر پاک اچ بیٹھ جانا بڑی بات ہے. کسے ذاکر دی ذاکری واسطے نہیں، کسے مضمون نگار دے مضمون واسطے نہیں، میرے وطن میرے علاقے دے آزادار سید غیر سید اس واسطے بہ گئے جو شام ہون تو پہلے اس دی شبی آونی ہے جڑا غریب دے قتل دا اینی گواہ ہے. میں بسم اللہ کراں، حیدہ جر بی بی عطا فرما. من ایک لمحہ بھی انتظار نہ کراں، ویسے بھی حضرت امام حسین علیہ السلام دی مجلس وچ اساں شیعہ او دھیاں بہناں بھی لے کے آنے ہاں جنہاں نوں رشتہ داراں دے جنازے تے ونجن دی اجازت نہیں ہوندی. بلا ہوئے حائدہ جر بی بی عطا فرما میری مخدومہ عزتہ دے میں. ہر جنازے تے بندہ دھی بہن لے کے نہیں جاندہ. سونی ہائے دی قسم، دھی تے بہن بندہ اس دکھ تے لے جاندہ ہے جنہاں تو نگ دی نہ ہوئے. ساڈی نائی نبدی تے دیگر ہو گئی، اوکھا موسم، اوکھا ماحول، اوکھا زمانہ. شریفن آلائیں اندھیاں تے بہنا انتظار نہ کراں ماں ڈلے ہوئے دوپار دا محرم کربلا دا جنگل زخمی سوار زخمی راہوار سر تو لے کے پیراں تائیں سارے وجود تے زخم اچ زخم ملن چ آکھاں جو دل اچ اکبر دی جوانی دا زخم ملک سر جگر چباس دے بازوان دا زخم ابا تے کدائیں قاسم دے ٹکڑے دی نشانی کدائیں اصغر دے گلے دا خون. میرے تو پہلے قبلہ بڑا کمال مسائب تو انہوں سنا کے گئے ہائے چنیوٹ والے تو سے اتنی سونی کیتی ہے انہ سارے ہیں زخمہ تو وڈا زخم اکھیں بہن دے برکے دا ارمان آئے کر سکو تا دل اچ دھی دے دوراں دا درد اکبر دی وجہ تو چکی ہوئی کمر علی دیاں دھیاں دے برکیاں دے احساس اچ وسدیاں اکھیں مرتجز دی بھائی جان ڈلی ہوئی زین کٹیاں ہوئیاں واگاں سواری زخمی راہواری زخمی جمعہ پیشی دا ویلا مریم کربلا دا خیمہ خیمے دی چوب نال زخمی پیشانی رکھ کے ہولے ہولے پیا دے نلی دیاں تسیاں دیاں بھرا دا آخری سلام شابا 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 شابرین مرحبا
آفرین مرحبا جرو گمل اللہ اے ہے حقیقت دا گریہ الحمدللہ ممبر پاک توں کھلوتے بندے تک مولا دی مدا خانو بھائیو کیسر بھائی یا بندے ہائے کر لی ماتم کر لیا یا محزون چہرہ بنا لیا جنت واجب ہو گئی میں ایک منٹ رکیا اس واسطے ہاں بین برا سفر چومن اس جدید دور چ تے گھر تو دور بھرا تے دکھ بن ونے بھرا کوشش کریندا ہے میں بہن تو دکھ لکاواں شاباش شاباش تہاڈی سمجھ نوں کروڑ سلام ہے مل جی میں میرا بیٹا بھرا دی کوشش ہو سی پردیس سے وطن تو دور ہے پتہ میری بہن برداشت نہ کر سکی کیڈا امان حسین نوں عالیہ دے حوصلے تے اچھا کتنی بڑی صابر ہے ایک گل ہور کر لواں اللہ نہ کرے سفر چ اچھا جڑا تواڈے نال غلط ہاتھ ہی آکھ چاہے او شمر دی نسل لتھے برکے نوں روانے تانوں مخاطب ہو کے میری قوم دیاں ماواں بہناں دیاں میری ماواں بہناں دیاں میں تانوں مخاطب ہو کے ایک سطر پہ اللہ نہ کرے بہن برا سفر چ ہوویں تے برا تے بن ونجے وطن تو دور اوکھی اللہ نہ کرے برا دے ساہ مک ونجے جڑی گھر چ اچا کدی نہ بولیو سی او نہ ویکھ سی غیر محرم مرد کھلوتا وہ انج روسی جو نال والے نو پوچھنا نہ پوسی جو مرن والا اے دا کے لگدا اے کیڈی وڈی او صاحب رہ جاندے نال نو بھرا ٹرے اٹھ مارے گئے تے ناواں پیا دے میرا آخری سلام اللہ مان آفرین مرحبا آفرین مرحبا جائیں دے کا انشاءاللہ زندگی باقی ملاقاتاں باقی انشاءاللہ جند مانو بھائی شبیر دی ماں راضی ہونے زندگی باقی انشاءاللہ 11 ذی الحج نوں رات دی مجلس وچ میں حاضری دے ساں بھائی جان گرمی ضرور ہے میں بڑا احساس ہے شام بھی ہون والی تہاڈی اجازت ہوئے میں 5-7 منٹ میں غریب دا ایک حملہ پڑھنا چاہ رہا چونکہ میں چہرے بھائی جان بیٹا میں شناخت کیتے مجلس وچ بیٹھے نے اہل سنت بھرا سید زادہ میرا دل میں سنی براواں نو دساں جو رسول دا پتر مجبور نائی تن تے میں انسان بناون واسطے دی تے بہن دے وے دیاں چپ کر کے مری ونجن والا حسین مجبور کوئی نہیں حسین آکھے آخری سلام میرا کروڑا سلام اس زبان تے جے پاک علیہ نو کربلا دی شیر دل خاتون آکھے حق بندا ہی نہ اٹھ مارے گئے تے ناواں پیا دے میرا بھی آخری سلام رویا وین کریا نہ وین کیتے نہ اچارونی اپنی سپاہ نو صبر دا حکم دے کے خنات دے اندروں اولیاء ہولے ہولے فرمائے حسین اج دے دن دا دستور ہے جیڑا ویندا ہے سلام کر کے وہ جیندیاں نہیں ولدا حسین دا وی ڈلدی پئی ہے من پتہ ہے ولنا تساں ہی کوئی نہیں بارو سلام نہ کرو نہ ذرا خیمے دے اندر آؤ دو دن تو بندہ مجلس سے چاندا رہیا تے بھائی جان سوچدا رہیا جو پتنی کیوں میں ہائے دی خیرات نہیں ملی جیڑا دو دن ہائے نہیں کر سکیا میں شام میں ضامن نہیں ذاکر ضامن نہیں ہوں ضامن ہوئے جنہوں 72 جنازے تے ایک وین دی اجازت ملی شابا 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 شافرین مرحبا شبیر دی اما راضی ہوں مولا زبان چ اثر دے میں بسم اللہ کرا بیٹے سن دے آیا میں کوشش کرنا سید زادہ میں وہ ہانج بھی پینا جڑا دو دن ہانج نہیں پین سکیا بی بی آکھے حسین بارو سلام نہ کر ایک دفعہ اندر آ بہن آکھے اندر آ برا ہور نالیا میں اندر آندا میری بڑیاں مجبوریاں حسین مجبوریاں دسو میں جنگل چجڑ ضرور گئی ہاں میں علی دی تھی ہاں میں وقت دی ثانیہ زہرا حسین تسا مجبوریاں سناؤ میں تہاڈی مجبوریاں دے علاج کراں حسین فوراً اندر جامنا نہیں چاہندے عالیہ دے صبر تے مانے ہر بی بی دا صبر علی دی تھی دے برابر تا نہیں ہو سکدا پر سوچ دین باقیاں حوصلہ دیواں پھر اندر جاواں عالیہ میں اندر آواں میں بڑا زخمی ہاں نہیں بھائی میں سمجھا نہیں سکیا حسین بہن نو پیا دن میں بہت زخمی ہاں جی میں تفصیل دسی نے چنیوٹ والے سنائی ونجا عالیہ میرا سر زخمی میری پیشانی زخمی میرے رخسارے زخمی میرے ہونٹ زخمی میری گردن زخمی میرا سینہ زخمی میرے ہاتھ زخمی میرے پیر زخمی پتہ نہیں کون آئے کرے سی کون نہ کرے سی میں نہیں جاندا نور العین فی مصائب الحسین علی لکھے ایسی گل حسین کیتی ہے جو پردے دارا چھن پیاں دروازے تے ہولے ہولے پیا کہ دین عالیہ باہر جتنی فوج ہے انہاں چ کوئی بندہ ہی ہو جے نہیں جے دا ہاتھ ہووے تے اس میں نہ ماریا ہووے
ਵਾਹ ਭਾਈ ਵਾਹ, ਵਾਹ ਭਾਈ ਵਾਹ, ਵਾਹ ਭਾਈ। ਮੈਂ ਯਾਰ ਚਾਹੁੰਦਾ ਸ਼ਬੀਏ ਜ਼ੁਲ ਜਨਾਬ ਦੀ ਬਰਾਮਦਗੀ ਤੇ, ਜਿਵੇਂ ਬੇਟਾ ਜ਼ਿੰਦਗੀ ਦਾ ਰਾਜਵਾਨੀਆਂ ਮਾਣੋ, ਮੌਲਾ ਦੁਆਵਾਂ ਮੁਸਤਜਾਬ ਕਰਨ, ਨਸਲ ਆਬਾਦ ਉਹਨੇ। ਹਾਂ ਕੈਸਰ ਭਾਈ, ਹੁਣ ਮੇਰੇ ਹੱਲ ਤਵੱਜੋ ਰੱਖੋ। ਮੈਂ ਕਿਹਾ ਕਿ ਮੌਲਾ ਦੇ ਮਦਾ ਵੀ, ਛੋਟੇ ਭਾਈ ਵੀ, ਇੱਥੋਂ ਲੈ ਕੇ ਗਲੀ 'ਤੇ ਬੈਠੇ ਬਾਨੀਆਂ ਮਜਲਿਸ, ਮੁੰਤਜ਼ਮੀ ਨੇ ਮਜਲਿਸ, ਮੇਰੇ ਬਜ਼ੁਰਗਾਂ ਤੱਕ, ਬਜ਼ੁਰਗਾਂ ਤੁਹਾਡੇ ਸਾਹਮਣੇ ਜ਼ਿੰਦਗੀ ਗੁਜ਼ਾਰੀ, ਮੈਂ ਬੇਟਾ ਤੁਹਾਡੇ ਇਸੇ ਦੀ ਸਤਰ ਔਖੀ ਜੀ ਸ਼ੁਰੂ ਕਰ ਖਲੋਤਾ। ਆਲੀਆ ਮੈਂ ਇਸ ਹਾਲਤ 'ਚ ਅੰਦਰ ਆਵਾਂ, ਬਿਤ ਤਕਸੀਸ ਮੈਂ ਤੁਹਾਨੂੰ ਮਿਲਣ ਪਿਆ ਦਮ, ਪੰਜ ਕਦਮ ਤੂੰ ਅਬਦੁਲ ਹਨੂਕ ਬੇਗੈਰਤ ਤੀਰ ਮਾਰਿਆ, ਉਹ ਤੀਰ ਲੱਗਾ ਮੇਰੀ ਪੇਸ਼ਾਨੀ 'ਚ, ਤੀਰ ਮੈਂ ਕੱਢ ਲਿਆ ਅਤੇ ਖੂਨ ਭੌਂਪਿਆ ਲੁੜਦਾ। ਮੈਂ ਇਸ ਹਾਲਤ 'ਚ ਅੰਦਰ ਆਵਾਂ, ਮਤਾਂ ਮੇਰੀ ਧੀ ਮਰ ਵੰਜੇ। ਹੁਣ ਮੈਂ ਬਿਸਮਿਲਾ ਕਰਾਂ, ਜਿਹੜੀ ਸਬਰ ਦਾ ਪੂਰਾ ਪਹਾੜ ਆਈ ਕਨਾਤ ਦੇ ਅੰਦਰੋਂ ਪਿਆ ਦੀ ਹੁਸੈਨ, ਢਲਦੇ ਦੁਪਹਿਰ ਤਾਈਂ ਅਜ਼ਮਾਈ ਨੇ ਆਪਣੀ ਫੌਜ, ਹੁਣ ਤੁਹਾਡੀ ਫੌਜ ਮੁੱਕ ਗਈ, ਮੇਰੀ ਫੌਜ ਦਾ ਇਮਤਿਹਾਨ ਸ਼ੁਰੂ ਹੋਏ, ਤੂੰ ਤਾਂ ਮਰ ਨਾ ਮੰਜਣ, ਜੇ ਆਖੇ ਤਾਂ ਇਹਨਾਂ 'ਚੋਂ ਉੱਚਾ ਰੋਵੇ ਹੀ ਕੋਈ ਨਾ, ਭਲਾ ਹੋਵੇ ਤੁਹਾਡਾ, ਭਲਾ ਹੋਵੇ ਤੁਹਾਡਾ, ਨਸਲਾਂ ਬਾਦ ਹੋਵੇ ਤੁਹਾਡੀਆਂ, ਨਸਲਾਂ ਬਾਦ ਹੋਵੇ ਤੁਹਾਡੀਆਂ। ਮੈਂ ਬਿਸਮਿਲਾ ਕਰਾਂ ਜੀ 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 ਜੀ, ਜਾਈਆਂ ਦੇ ਕੱਜ ਨੇ, ਜੇ ਆਖੇ ਤਾਂ ਇਹਨਾਂ 'ਚੋਂ ਉੱਚਾ ਰੋਵੇ ਹੀ ਕੋਈ ਨਾ। ਅੱਛਾ ਲਈਆ ਇਹ ਤਾਂ ਨਾ ਰੋਸੈਨ, ਦੂਸਰੀ ਮਜਬੂਰੀ, ਅੱਗੇ ਮੈਂ ਤੁਹਾਡੇ ਸਲਾਮ ਵਾਸਤੇ ਆਉਂਦਾ ਹੀ ਨਾ, ਖੈਮਿਆਂ ਦੇ ਬਾਹਰੋਂ ਮੁਰਤਜਿਸ ਦੀ ਵਾਗ ਨੱਪਣ ਵਾਲੇ ਬਹੁਆਂ, ਅਕਬਰ, ਅੱਬਾਸ, ਕਾਸਿਮ, ਆਉਨ, ਮੁਹੰਮਦ, ਆਲੀਆ ਕਰਨਾ ਤੁਹਾਡਾ ਸਲਾਮ ਹੈ, ਅਤੇ ਮੁਰਤਜਿਸ ਦੀ ਵਾਗ ਨੱਪਣ ਵਾਲਾ ਕੋਈ ਨਹੀਂ। ਦਾ ਮੁਹਰਮ ਇੱਕ ਬਜ਼ੁਰਗਾਂ ਤੂੰ ਸਾਡੇ 'ਚ ਰਸਮੇ ਬਾਈ ਜਾਨ, ਜਦਾਂ ਦਿਨ ਢਲਦਾ ਨਾ ਅਤੇ ਪਰਦਾਦਾਰਾਂ ਜ਼ੁਲ ਜਨਾਹ ਦੀ ਛਬੀ ਵਹਿੰਦੀ ਹੈ, 4 ਸਾਲ ਦੀ ਸਹੀ ਆਜ਼ਾਦੀ ਨੂੰ ਘੋੜੇ ਦੀ ਵਾਗ ਨੱਪੈਂਦੇ ਆ, ਇਹ ਵੀ ਸੁਨਤ ਦਾ ਮੁਹਰਮ ਬਣੀ, ਜਦਾਂ ਹੁਸੈਨ ਆਖਿਆ ਨਾ ਵਾਗ ਨੱਪਣ ਵਾਲਾ ਕੋਈ ਨਹੀਂ। ਆਲੀਆ ਮੁੜ ਕੇ ਡਿੱਠੇ ਕੰਢ ਪਿੱਛੇ, ਖਲੀ ਆਈ ਪੌਣੇ 4 ਸਾਲ ਦੀ ਛੋਟੀ ਬਤੂਲ, ਸਰ ਤੇ ਹੱਥ ਰੱਖ ਕੇ ਆਦਿਨ ਵੰਜ ਦਰਵਾਜ਼ੇ ਤੇ, ਜ਼ਖਮੀ ਬਾਬਾ ਮਜਬੂਰ ਖਲਈ, ਹੁਸੈਨ ਦੀ ਧੀ ਬਣ ਕੇ ਨਹੀਂ, ਮੇਰੀ ਫੌਜ ਦਾ ਸਿਪਾਹੀ ਬਣ ਕੇ ਜਾ। ਅਲਮਾਨ ਅੱਲਾ ਜਲੀਆ ਵਲੀ ਉਲਮਰ ਅੱਲਾ ਜਲੀਆ ਸਾਹਿਬ ਉਲਸਰੇ ਸ਼ਾਬਾਸ਼ ਬਹਿਣ ਕਰਨ ਵਾਲੇ, ਸ਼ਾਬਾਸ਼ ਮਾਤਮ ਨਾ ਕਰਦਿਆਂ ਥੱਕਣ ਵਾਲੇ ਬਈ, ਅੰਦਰ ਬਾਹਰ ਮਸਜਿਦ ਜਿੱਥੇ ਬੈਠੇ ਹੋ, ਮੈਂ ਬਿਸਮਿਲਾ ਕਰਾਂ। ਜ਼ਿਹਨ 'ਚ ਇਹ ਰੱਖਣਾ ਹੈ, ਜੋ ਜਿਹਨਾਂ ਦਾ ਇੱਕ ਸਹਾਰਾ ਬਚਿਆ ਹੀ ਉਹ ਵੀ ਟੁੱਟਿਆ ਵੈਂਦਾ, ਬੰਦਾ ਵੇਖਾਂ ਜੇ ਝੋਲੀ ਫੈਲਾਈ ਤੇ ਅਜੇ ਤੱਕ ਖੈਰਾਤ ਦੀ ਝੋਲੀ ਤੱਕ ਬੇਟਾ ਪਹੁੰਚੀ ਨਹੀਂ। ਵਾਂਜਮਾ ਸੁਮਾ ਬਾਬੇ ਤੂੰ ਘੋੜੇ ਦੀ ਵਾਗ ਨੱਪ ਲੈ, ਪਰ ਉਹਦੀ ਧੀ ਬਣ ਕੇ ਨਹੀਂ, ਮੇਰੇ ਲਸ਼ਕਰ ਦਾ ਸਿਪਾਹੀ ਬਣ ਕੇ ਜਾ। ਹੁਣ ਜ਼ਰਾ ਮੈਨੂੰ ਵੇਖਣਾ ਜੀ, ਅੱਖਾਂ ਜਿਗੀਆਂ, ਇੱਕ ਹੱਥ ਮੱਥੇ ਤੇ, ਦੂਸਰਾ ਬੁਲੰਦ ਕਰਕੇ ਪਿਆ ਦਿਨ ਅਲੀ ਅਕਬਰ ਦਾ ਜ਼ਖਮੀ ਬਾਬਾ, ਆਲੀਆ ਦਾ ਤਸਵੀਰ, ਮੁਰਤਜਿਸ ਦੀ ਵਾਗ ਮਹਿੰਦੇ, ਉਹ ਬਹਿਣਾ ਰਾਹ ਪਈਆਂ ਵੇਦੀਆਂ ਨੇ, ਗੱਲ ਮੁੱਕੀ, ਵਾਗਾਂ ਛੁੱਟ ਗਈਆਂ, ਆਰਸ਼ਲ ਵੇਖਿਆ ਦਿਨ, ਮੇਰਾ ਅੱਲਾ ਹੁਣ ਮੈਂ ਇਤਨਾ ਗਰੀਬ ਹਾਂ, ਇਹ ਮੇਰੀ ਉਹੀ ਧੀ ਹੈ ਜਿਹੜੀ ਮੇਰੇ ਸੀਨੇ ਬਗੈਰ ਸੌਂਦੀ ਨਾ ਆਈ, ਅੱਜ ਨਾ ਮੇਰੇ ਮੂੰਹ ਵੱਲ ਵੇਦੀ ਹੈ, ਨਾ ਮੈਨੂੰ ਬਾਬਾ ਸਦੇਂਦੀ ਹੈ। ਸ਼ਾਬਾਸ਼ ਸ਼ਾਬਾਸ਼, ਆਫਰੀਨ ਮਰਹਬਾ, ਆਫਰੀਨ ਮਰਹਬਾ, ਆਫਰੀਨ ਮਰਹਬਾ, ਬੜਾ ਹੌਸਲਾ ਨਿਆਜ਼ ਹੁਸੈਨ, ਬੜਾ ਹੌਸਲਾ। ਕੈਸਰ ਬਾਈ ਤਵੱਜੋ ਰੱਖਣਾ, ਮੈਨੂੰ ਨਹੀਂ ਪਤਾ ਬੇਟਾ ਤੁਸੀਂ ਆ ਕੇ ਥੋੜ੍ਹਾ ਪੜ੍ਹ ਲਿਆ, ਮੈਨੂੰ ਨਹੀਂ ਪਤਾ ਮੈਂ ਕਿਤਨਾ ਪੜ੍ਹ ਜਾ ਸੱਚਨੀ ਓਟ ਵਾਲੇ, ਤੁਹਾਡੇ ਅੱਗੇ ਪਹਿਲੇ ਹੱਥ ਪਿਆ ਬੰਦਾ ਕਿਹੜੇ ਲਫ਼ਜ਼ 'ਤੇ ਮੈਂ ਸ਼ਬੀਏ ਜਨਾਬ ਬਰਾਮਦ ਕਰਾ ਕੇ ਟੁਰ ਜਾਵਾਂ ਮੈਂ ਨਹੀਂ ਜਾਣਦਾ, ਪਰ ਝੋਲੀ ਫੈਲਾ ਕੇ ਇਤਨਾ ਜ਼ਰੂਰ ਜਾਣਨਾ, ਅੱਜ ਦੀ ਮਜਲਿਸ 'ਚ ਜਿਹੜਾ ਬੰਦਾ ਖੈਰਾਤ ਮੰਗੇ ਉਹਨੂੰ ਨਾ ਮਿਲੇ, ਮੈਂ ਜ਼ਰੀ ਚੁੰਮ ਕੇ ਆਇਆ ਹੀ ਨਹੀਂ, ਮੈਂ ਸਜਦਾ ਬਾਦਸ਼ਾਹ ਦਾ ਕਰਕੇ ਵਲਿਆ ਹੀ ਨਹੀਂ। ਹਾਏ ਕਰ ਸਕੋ ਤਾਂ ਧੀ ਨੂੰ ਚਾਹ ਕੇ ਪਿਆ ਦਿਨ, ਥੋੜ੍ਹਾ ਇੰਤਜ਼ਾਰ ਕਰ, ਅਜਾ ਤੇਰੇ ਬਾਹਰ ਆਉਣ ਨੂੰ ਥੋੜ੍ਹੀ ਜਿਹੀ ਦੇਰ ਹੈ। ਧੀ ਨੂੰ ਲੈ ਕੇ ਹੁਸੈਨ ਖੈਮਿਆਂ ਦੇ ਅੰਦਰ ਆਏ, ਨੋ ਬਹਿਣਾ ਦੇ ਵਿਰਾਹ ਬੈਠੇ ਉਹ ਮਜਲਿਸ 'ਚ ਮਾਤਮ ਕਰਨ ਵਾਲੇ, ਆਲੀਆ ਵਿਛਾਈਏ ਮਿੱਟੀ ਤੇ ਮਾਂ ਦੀ ਚਾਦਰ, ਸਾਹਿਬ ਨੂਰੁਲੈਨ ਲਿਖਣ ਵਾਲੇ ਨੇ, ਹਜ਼ਰਤ ਫਿਜ਼ਾ ਰਾਵੀਆ ਜਨਾਬ ਫਿਜ਼ਾ ਫਰਮੈਂਦੇ ਨੇ, ਬਹਿਣ ਦੇ ਸਾਹਮਣੇ ਵਿਰਾਏ, ਦਾੜੀ 'ਚ ਖੂਨ ਇੰਜ ਪਿਆ ਡਾਂਦਾ ਹੀ ਜਿਵੇਂ ਆਸਮਾਨ ਤੂੰ ਜ਼ੋਰ ਦਾ ਮੀਂਹ ਲਾਉਂਦਾ। ਬਹਿਣ ਆਖਿਆ ਮੇਰੀ ਚਾਦਰ ਤੇ ਬਹੁ, ਤਲਵਾਰ ਦੀ ਟੇਕ ਲੈ ਕੇ ਹੁਸੈਨ ਚਾਦਰ ਤੇ ਬੜੇ ਔਖੇ ਬੈਠੇ, ਮੈਂ ਤੇਜ਼ੀ ਨਾਲ ਇਸ ਵਾਸਤੇ ਪਿਆ ਪੜਦਾ ਜੋ ਮੈਂ ਪੜ੍ਹਨਾ ਚਾਹੁੰਦਾ, ਸ਼ਾਲਾ ਮੈਂ ਉੱਥੋਂ ਤੱਕ ਪਹੁੰਚ ਜਾਵਾਂ। ਜਦਾਂ ਹੁਸੈਨ ਬਹਿ ਗਏ, ਬੀਬੀ ਆਖੇ ਜ਼ਰਾ ਜ਼ਖਮੀ ਹੱਥ ਚਾਹ, ਹੁਸੈਨ ਜ਼ਖਮੀ ਹੱਥ ਚਾਹ, ਬੀਬੀ ਆਦੀ ਫਾਤਿਹਾ ਪੜ੍ਹ ਲਏ, ਅਲੀ ਅਕਬਰ ਦੀ ਮੁਕਾਨ ਹੀ ਹੁਣੇ ਮਗਤਲੇ ਚ ਮਾਂ ਮਿਲਣ ਆਸੀ, ਗਿੱਲੇ ਨਾ ਦੇਵੇ ਮੇਰਾ ਅਕਬਰ ਕੁੱਠਾ, ਮੈਨ ਕਈ ਨਾ ਵਾਹ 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 ਵਾਹ, ਅੱਲਾ ਜਲੀਆ ਵਲੀ ਉਲਮਰ, ਅੱਲਾ ਜਲੀਆ ਸਾਹਿਬ ਜ਼ਮਾਨ। ਜੀ ਬਿਸਮਿਲਾ, ਜੀ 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 ਜੀ, ਹੱਥ ਨਾ ਨਾ ਜੋੜੋ, ਹੱਥ ਨਾ ਜੋੜੋ, ਹੱਥ ਅੱਲਾਹ ਦੀ ਤਸਵੀਰ ਹੁਸੈਨ ਦੇ ਮਾਤਮ ਵਾਸਤੇ, ਹੁਣੇ ਮਾਂ ਮਿਲਣਾ ਸੀ, ਗਿੱਲੇ ਨਾ ਦੇਵੇ ਮੇਰਾ ਅਕਬਰ ਕੁੱਠਾ, ਮੈਨ ਕਈ ਨਾ ਪਰਚਾਇਆ। ਹਾਂ ਬਈ ਕਰ ਦਿਓ ਮਾਤਮ ਜਵਾਨ, ਰੋ ਤੋ ਸਾਰਿਆਂ ਲਿਆ ਭਜਨ ਮਜਲਿਸ ਉਸ ਵੇਲੇ ਪੂਰੀ ਜਦੋਂ ਹਰ ਬੰਦੇ ਹਾਏ ਪਿੰਨ ਲਈ। ਹੁਣ ਹੁਕਮ ਦੀ ਤਾਮੀਲ ਤੇ ਜੋ ਮੈਂ ਨੀਅਤ ਕਰ ਖੜਾ, ਮੈਂ ਤੁਹਾਨੂੰ 71 ਸੁਣਿਆ ਨਾ, ਜੋ ਬਹਿਣ ਬਿਰਾ ਰੱਜ ਗੱਲਾਂ ਨੈਨ ਕੀਤੀਆਂ,
ਜਿਨ੍ਹਾਂ ਬਜ਼ੁਰਗਾਂ ਤੋਂ ਇਸ ਅੰਦਾਜ਼ ਦਾ ਮੌਜੂ ਸੁਣਿਆ ਹੋਵੇ, ਅੱਜਾ ਬਿਰਾ ਬਹਿਣ ਨੂੰ ਸ਼ਾਮ ਦੀਆਂ ਗਲੀਆਂ ਤੇ ਮੋੜ ਨਾ ਸਮਝਾਏ, ਤੇ ਜਿਨ੍ਹਾਂ ਦੀ ਅੱਬਾਸ ਦੀ ਜ਼ਿੰਦਗੀ ਵਿੱਚ ਸਿਰਫ ਖੈਮੇ ਨੂੰ ਵੇਖਣ ਦੀ ਜੁਰਅਤ ਨਾ ਆਈ, ਉਹਨਾਂ ਚ ਇੱਕ ਬੇਹਯਾ ਕਨਾਤਾਂ ਦੇ ਕਰੀਬ ਆ ਕੇ ਉੱਚਾ ਬੋਲਿਆ ਹੈ, ਤੇਰੀਆਂ ਬਾਈ ਨਸਲਾਂ ਆਬਾਦ ਹੋਣ। ਮੈਂ ਫਿਰ ਪਿਆਦਾ ਜਿਨ੍ਹਾਂ ਦੇ ਹਜ਼ਰਤ ਅੱਬਾਸ ਦੇ ਜਿੰਦਿਆਂ ਨਾ ਹੀ ਹੌਸਲਾ ਜੋ ਸਿਰਫ ਕਨਾਤਾਂ ਵਾਲੇ ਪਾਸੇ ਵੇਖਣ, ਇਹਨਾਂ ਦਾ ਹੱਥ ਪਕੜਿਆ ਜਿਨ੍ਹਾਂ ਨੂੰ ਥੋੜਾ ਜਿਹਾ ਹੌਸਲਾ ਦੇਵਿਆ ਪੁੱਤਰ, ਉਹਨਾਂ ਚੋਂ ਇੱਕ ਬੇਗੈਰਤ ਕਨਾਤਾਂ ਦੇ ਕਰੀਬ ਆ ਕੇ ਉੱਚਾ ਬੋਲਿਆ ਹੈ, ਕਰੇ ਸੋ ਬਰਦਾਸ਼ਤ, ਇਹ ਬੇਹਯਾ ਉੱਚਾ ਬੋਲ ਕੇ ਕਲਾ ਦੇ ਹੁਸੈਨ ਤੁਹਾਡੇ ਪੁੱਤਰ ਤੇ ਬਿਰਾ ਮਾਰੇ ਗਏ, ਹੁਸੈਨ ਤੁਹਾਡਾ ਬੱਚਿਆ, ਇਹ ਕੋਈ ਨਾ ਤੁਸੀਂ ਡਾਢੇ ਜ਼ਖਮੀ ਹੋ, ਜ਼ਿੰਦਗੀ ਬਚਾਉਣ ਵਾਸਤੇ ਮਸਤੂਰਾਂ ਚ ਨਾ ਬਵੋ, ਯਾ ਮੌਤ ਦੀ ਤਿਆਰੀ ਕਰਕੇ ਬਾਹਰ ਆਓ, ਯਾ ਸਾਡੀ ਫੌਜ ਖੈਮਿਆਂ ਦੇ ਅੰਦਰ ਆਸੀ, ਜਨਾਬੇ ਫਿਜ਼ਾ ਦਿਨ ਜਿਹੜਾ ਕੁਝ ਦੇਰ ਪਹਿਲੇ ਚਾਦਰ ਤੇ ਔਖਾ ਬੈਠਾ, ਜਦਾ ਦੁਸ਼ਮਣ ਉੱਚਾ ਬੋਲੇ ਤੜਪ ਕੇ ਚਾਦਰ ਤੋਂ ਹੁਸੈਨ ਉੱਠੇ, ਅੱਲਾ ਦੇ ਅਰਸ਼ ਤੋਂ ਆਈ ਹੋਈ ਤਲਵਾਰ ਬੇਨਿਆਮ ਕਰਕੇ ਹੁਸੈਨ ਹੱਥ ਚ ਕੀਤੀ ਏ, ਮਰੀਅਮ ਕਰਬਲਾ ਦੇ ਖੈਮੇ ਨਾਲੋਂ ਮੁਰਤਜ਼ ਦੀ ਬਾਗ ਉਲਟੀਏ, ਮੇਰੇ ਅਲ ਕੰਢ ਚ ਕਰ ਤੇਰੀ ਹਾਂਜਾ ਸੀ, ਕਿਸੇ ਦੇ ਚੜਾਵਣ ਦਾ ਇੰਤਜ਼ਾਰ ਨਹੀਂ, ਨੇਜ਼ੇ ਨਾਲ ਉੱਛਲ ਕੇ ਹੁਸੈਨ ਜੀ ਨੇ ਚਾਇਨ, ਹੁਸੈਨ ਵਾਗ ਚਾਹੀਏ ਮੁਰਤਜ਼, ਇੱਕੋ ਕਦਮ ਚਾਹੇ ਵਾਗ ਛਲ ਕੇ ਹੁਸੈਨ ਕਈ ਦਫ਼ਾ ਡਿੱਠੇ ਆਸਮਾਨ ਵਾਲੇ ਪਾਸੇ, ਫਿਰ ਕਈ ਦਫ਼ਾ ਡਿੱਠੇ ਬਹਿਣਾ ਦੇ ਖਯਾਮ ਵਾਲੇ ਪਾਸੇ, ਤੇ ਆਸਮਾਨ ਤੇ ਖਯਾਮ ਵੇਖਿਆ ਦਿਨ, ਯਾ ਰੱਬ ਹੈ ਮੁਸਾਫਿਰ ਕਾ ਯੇ ਘਰ ਤੇਰੇ ਹਵਾਲੇ, ਮੇਰਾ ਅੱਲਾ ਮੇਰੇ ਬਾਦ ਹੁਣ ਅਲੀ ਦੀਆਂ ਧੀਆਂ ਦਾ ਸਾ ਅੱਲਾਮਾ ਅੱਲਾਮਾ, ਬੈਠ ਕੇ ਭਾਈ ਨਿਆਜ਼ ਹੁਸੈਨ, ਬੈਠ ਕੇ ਨਿਆਜ਼ ਹੁਸੈਨ, ਕੈਸਰ ਬਾਸ ਮੌਲਾ ਜ਼ਬਾਨ ਚ ਹੋਰ ਅਸਰ, ਬੈਠ ਕੇ ਮੇਰਾ ਵੀਰਾ, ਬੈਠ ਕੇ ਬੈਠ ਕੇ, ਜਿਵੇਂ ਮਲਿਕ ਕੈਸਰ ਬਹਿ ਕੇ, ਜਿਹਦਾ ਜ਼ੁਲ ਜਨਾਬ ਰਹਿਮਦ ਉਸੀ ਉੱਠ ਕੇ ਰੋਇਆ ਹੈ, ਗਲੀਆਂ ਚ ਰੋਇਆ, ਦੁਨੀਆਂ ਨੂੰ ਪਤਾ ਲੱਗੇ ਇਹਨਾਂ ਦਾ ਨੁਕਸਾਨ, ਜੀ ਜਵਾਨੀ ਮਾਣੋ ਜੀ ਮੇਰੇ ਲਾਲ, ਜੀ ਜਿਤਨਾ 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 ਆਖੋ ਮੈਂ ਪੜਾਂ, ਜੀ ਮਸਜਿਦ ਚ ਬਹਿ ਕੇ ਮਾਤਮ ਕਰਨ ਵਾਲੇ ਅਜ਼ਾਦਾਰ, ਅੱਲਾ ਮੇਰਾ ਪੁੱਤਰ ਪਰੇਸ਼ਾਨੀ ਔਰ ਯਕੀਨਨ ਦੂਰ ਹੋ ਜਨ, ਪਿੰਨੋ ਮੈਂ ਵਾਅਦਾ ਕੀਤਾ ਮੈਂ ਮਜ਼ਲੂਮ ਦਾ, ਬਲਕਿ ਬਹਿਣ ਬਿਰਾ ਦਾ ਤਾਜ਼ਾ ਜ਼ਵਾਰਾ ਫੈਲਾਓ, ਝੋਲੀ ਮੁਸ਼ਕਿਲ ਤਰੀਨ ਦੁਆ ਜ਼ਬਾਨ ਤੇ ਲੈ ਆਓ, ਘੋੜਾ ਭਜਾ ਕੇ ਜ਼ਰਾ ਇੱਕ ਮਿੰਟ ਸਾਈ ਕੱਢੋ ਖਾਂ, ਮੇਰਾ ਪੁੱਤਰ ਹੌਸਲਾ ਕਰੋ, ਬੜਾ ਹੌਸਲਾ, ਜੀ ਬੜਾ ਹੌਸਲਾ ਮੇਰੇ ਲਾਲ, ਬੜਾ ਹੌਸਲਾ। ਮੈਂ ਉਹਨਾਂ ਦੋ ਲਫ਼ਜ਼ਾਂ 'ਤੇ ਆ ਗਿਆ ਜਿਨ੍ਹਾਂ ਦੇ ਬਾਅਦ ਬੜੀਆਂ ਢੇਰ ਸਾਰੀਆਂ ਮਜਲਸਾਂ ਸ਼ਹੀਦਾਂ ਮਿਹਨ ਪੜ੍ਹਨ ਦੀ ਜ਼ਰੂਰਤ ਹੀ ਨਹੀਂ ਰਹਿੰਦੀ, ਉਹਨਾਂ ਦੋ ਸਤਰਾਂ ਦੇ ਕਰੀਬ ਆ ਕੇ ਐਡਾ ਛੋਟਾ ਬੱਚਾ ਤੇ ਇੰਝ ਬੇਤਹਾਸ਼ਾ ਰੋਂਦਾ, ਮੇਰਾ ਪੁੱਤਰ ਜਹਿੰਦਾ ਨਸੀਬ ਹੋਵੇ, ਸਰ ਇਸ ਬੱਚੇ ਨੂੰ ਹੀ ਹੌਸਲਾ ਦਿਓ, ਮੇਰੇ ਇਸ ਅਜ਼ੀਜ਼ ਨੂੰ ਹੀ ਹੌਸਲਾ ਦਿਓ, ਅਤੇ ਮੌਲਾ ਦਾ ਮਦਾ ਖਾਨ ਮੇਰਾ ਵੀਰਾ, ਇਜਾਜ਼ਤ ਕਹਿ ਸਰ, ਮੈਂ ਆਖਾਂ ਸਤਰ ਘੋੜਾ ਭਜਾ ਕੇ ਮਕਤਲੇ ਚਾਇਨ ਜਿੱਥੇ ਪੁੱਤਰਾਂ ਅਤੇ ਬਿਰਾਵਾਂ ਦੇ ਜਨਾਜ਼ੇ ਇਕੱਠੇ ਪਏ ਹਨ, ਇੱਕ ਨੇਜ਼ਾ ਹੁਸੈਨ ਜਨਾਜ਼ਿਆਂ ਦੇ ਨਾਲ ਜ਼ਮੀਨ ਨੇ ਚਲਾਏ, ਘੋੜਾ ਭਜਾ ਕੇ ਦੂਜਾ ਨੇਜ਼ਾ 12 ਮੀਲ ਅਤੇ ਮੰਜ਼ਲੇ ਨੂੰ ਫੈਲਾ ਤੇ ਲਾਇਆ, ਦੋ ਨੇਜ਼ਿਆਂ ਦੇ ਦਰਮਿਆਨ ਜ਼ਮੀਨ ਤੇ ਖੱਤ ਬਣਾ ਕੇ ਨੇਜ਼ਿਆਂ ਦੇ ਅੱਧ ਚ ਖਲੋ ਕੇ ਪਿਆ ਦੇ ਨੇ, ਔਖੀ ਉੱਤਾਂ ਚਾਹ ਇਬਨੇ ਸਾਦ, ਤੇਰਾ ਗੈਰਤ ਨਾਲ ਰਿਸ਼ਤਾ ਕੋਈ ਨਹੀਂ, ਉਹ 3 ਘੰਟੇ ਜੋ ਜੜ ਗਈਆਂ, ਮੈਂ ਉਹਨਾਂ ਨੂੰ ਤਸੱਲੀ ਪਿਆ ਦਿੰਦਾ, ਤੈਂ ਕਿ ਸਮਝੇ ਮੈਂ ਅਕਬਰ ਜੈ ਪੁੱਤਰ ਮਰਾ ਕੇ ਜ਼ਿੰਦਗੀ ਵਧਾ ਬਚਾਇਦਾ, ਸ਼ਾਬਾਸ਼ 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 ਸ਼ਾਬਾਸ਼, ਕਰੋ ਮਾਤਮ ਨਾ ਕਰੋ ਮਾਤਮ ਨਾ, ਹੱਥ ਖਲਕ ਮਾਤਮ ਵਸਨ, ਜੀ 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 ਜਵਾਨੀ ਮਾਣੇ, ਜੀ ਜਵਾਨੀ ਮਾਣੇ, ਬੜਾ ਹੌਸਲਾ ਬੜਾ ਹੌਸਲਾ, ਨਿਆਜ਼ ਹੁਸੈਨ ਬੜਾ ਮਾਤਮ ਕਰਦੇ ਆਓ, ਮਗਰ ਥੋੜਾ ਜਿਹਾ ਜਜ਼ਬਾਤ ਤੇ ਜ਼ਬਤ ਕਰਕੇ, ਤੈਂ ਕਿ ਸਮਝੇ ਮੈਂ ਏਡੇ ਸੋਹਣੇ ਪੁੱਤਰ ਮਰਾ ਕੇ ਜ਼ਿੰਦਗੀ ਬਚਾਇਦਾ ਵਧਾਂ, ਆ ਤੂੰ ਮੇਰੇ ਦਰਵਾਜ਼ੇ ਤੇ ਉੱਚਾ ਬੋਲ ਕੇ ਜ਼ਿੰਦਗੀ ਦਾ ਤਾਨਾ ਦਿੱਤਾ, ਆਪ ਫੌਜ ਨੂੰ ਠੱਡਾ ਪਾਣੀ ਪੀ ਲਵੇਨ, ਹੈਵਾਨਾਂ ਨੂੰ ਪਿਵਾ ਲਵੇਨ, ਮੇਰੇ ਤੇ ਕਰਨ ਹਮਲਾ, ਜਿੱਤਨੇ ਤਾਈਂ ਤਲਵਾਰ ਏ ਮੇਰੇ ਹੱਥੇ ਚ, ਇਹ 12 ਮੀਲਾਂ ਚ ਲੱਗੇ ਹੋਏ ਦੋ ਨੇਜ਼ਿਆਂ ਚੋਂ ਤੇਰਾ ਇੱਕ ਫੌਜੀ ਜੀਂਦਾ ਸਜਿਓ ਖੱਬੇ ਤਾਂ ਗੁਜ਼ਰੇ, ਮੈਂ ਵੀ ਅਲੀ ਦਾ ਪੁੱਤਰ ਆ, ਅੱਲਮਾਨ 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 ਅੱਲਾ ਜਾਲੀਆ ਵਲੀ ਉਲਮ ਸ਼ਾਬਾਸ਼ ਸ਼ਾਬਾਸ਼ ਆਫਰੀਨ ਮਰਹਬਾ, ਕੈਸਰ ਬਾਸ ਹੌਸਲਾ, ਜਿਵੇਂ ਮਤਲਬ ਕੈਸਰ ਹੌਸਲਾ, ਬੜਾ ਹੌਸਲਾ, ਸੈਯਦਜ਼ਾਦਾ ਮਿੰਨਤ ਕਰਨਾ ਚਨੀਓਟ ਵਾਲਿਆਂ ਦੀ, ਪੂਰੇ ਜ਼ਿਲ੍ਹੇ ਦਾ ਮਜਮੇ, ਮੈਨ ਹਰ ਜਾ ਦੇ ਅਜ਼ਾਦਾਰ ਪੈ ਨਜ਼ਰ ਆਉਂਦੇ ਨੇ, ਗੱਲੀ ਬਾਜ਼ਾਰ ਵਿੱਚ ਕਦਾਂ ਤਾਂ ਘਰ ਹੀ ਰੋਂਦਾ ਗੀ ਅਕਰ, ਤੇਰੇ ਕੋਲੋਂ ਗੱਲੀ ਬਾਜ਼ਾਰ ਵਿੱਚ ਦੂਜੇ ਮਜ਼ਹਬ ਵਾਲੇ ਪੁੱਛਣ ਕੀ ਹੋਇਆ, ਵਾ ਤੂੰ ਨੰ ਦੱਸੇ ਮੁਹੰਮਦ ਦੀ ਧੀ ਦਾ ਘਰ ਜੰਗਲ ਵਿੱਚ ਹੱਸ ਹੱਸ ਕੇ ਮੁਸਲਮਾਨਾਂ ਲੁੱਟ ਲਿਆ, ਉਹ ਭਾਈ ਉਹ ਘੋੜਾ ਭਜਾ ਕੇ ਹੁਸੈਨ ਪਿੱਛਾ ਆਏ, ਜਦੋਂ ਫੌਜ ਤਿਆਰੀ ਸ਼ੁਰੂ ਕੀਤੀ ਹੈ ਨਾ, ਉਸ ਵੇਲੇ ਹੁਸੈਨ ਆਪਣੇ ਸਾਥੀਆਂ ਨੂੰ ਆਖਿਆ ਏ ਹੋਸ਼ਿਆਰ, ਮੈਂ ਹਮਲਾ ਕਿਹੜੇ ਸਾਥੀ ਬਾਈ, ਕਿਉਂ ਮੌਲਾ ਦਾ ਮਦਾ ਖਾਨ ਦੱਸੋ ਖਮਨ ਜਵਾਬ ਦਿਓ, ਐਲੀਆਨ ਚ ਨਹੀਂ ਉਹ ਕਿਹੜੇ ਸਾਥੀ, ਕੋਈ ਪੁੱਤਰ ਵਿਰਾ ਮਦਦਗਾਰ, ਕੋਈ ਮਹਿਮਾਨ, ਇੱਕ ਤਲਵਾਰ ਤੇ ਦੂਜਾ ਜੀ ਦੀ ਹੁਣੇ ਛਵੀ ਆ ਸੀ,
پہلے حسین تلوار نو آکھے میرا دعویٰ سنے آئی مونا دیا سترہ پڑھن لگا جنہاں دے لکھے شیر مقتل دی اسنادن حضرت امیر انیس لکھے لوئے چو آواز آئیے بر کے غضب الہی کی میں رشتہ دار ہوں لو آپ یاد ہے میں اللہ دے قہر دی بجلیاں حسین فرمایا چپ کیوں روسو گھر تائیں چپ کیوں میں تلوار پیا دیے اصغر کی قبر کھود کے میں شرم سار ہوں میں علی اکبر دے قاتل تے چلاو آ میرے تو پتراں دیاں قبراں کیسر بھائی نہ کرے سن برداشت ناراض نہ ہونا نہ کرے سن برداشت ناراض نہ ہونا انہاں نہیں برداشت کرنا میں ایتھے ہی گوین کرے نہ باؤ جلدی وین کردا بات مرتجے دی گردن تے میرا بچہ ہاتھ رکھیا نے مرتجے آج تائیں اسی سونب ودے چمدے ہاں کیوں شبی بنا کے احترام ودے کریں دیاں کیوں باویں حیوان ہی آئی وفات ویک حسین گردن تے ہاتھ رکھ کے آکھے میرا دعویٰ سنے ساتھ نے بہندا ہے یا میں لے آوا گردن ولا کے پیادہ مولا حیوان ہون والیاں طاقت مک گئیاں اکا جرات باقی ہے میں کوئی قرضہ لہاونا ہے حسین آ دن کیڑا قرضہ مرتجے زادہ ہے مولا مدینہ شہر آئی جمعے دا دن آئی تواڈا ظاہری بچپن آئی حوصلہ پتر حوصلہ میرا بچہ حوصلہ حوصلہ میرا لال حوصلہ حوصلہ میرا بچہ ماں میں بہن نصیبوں میں بڑا حوصلہ تواڈا بچپن آئی میرا ہی بچپن آئی تواڈے بابے میں تھے زین رکھی آئی تسا پہلی وار سواری کیتی آئی جدا تسا لے گیا ہے نا حجرے دے اندروں دو ہاتھ باہر آیا نا تے آواز آئی آئی مرتجز جاؤ ہی کھا چادری سنجاڑ متا کوئی ویلا ہوئے میرا حسین اکلا ہوئے ہر کوئی چھوڑے توں میں صدقے ہو جاواں میری ہزار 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 زندگی قربان ہو جائے سنگتی ہوشیار کر کے حسین ڈٹھے پتراں دے بیراں والے پاسے مہنجے چپڑا ستر جنازے ال ویکھ کے اولے اولے پیا دن سارا دن تساں لڑے ہو میں داد دتی ہن میرے لڑن دا ویلا ہے داد دیوان والا کوئی نہیں اجے سوال نہ ہی مکا یا کنات دے اندروں وینا ہے لاشاں نہ تڑپا داد دیوان واسطے چھ بہنا دروازے تے آ گئی نہیں حسین تو حملہ کر میں ہی ویکھاں ہاشمی میدان وچ لڑ دے کیویں بھائی جان تلوار نے عام تو باہر آئی لکھاں دی فوج تے تسے تے زخمی بادشاہ حملہ کیتا سار کٹ کٹ کے ہوا وچ پے اڑ دے لاشاں دریا وچ پیاں ڈاندیاں بھجدیاں فوجاں حسین ڈٹھیاں تے آ دن کھلو کے لڑو میرے اکبر جائے پتر مارے نے جے ہائے کر سکو تو پورے لشکر چوں کریں دے ہائے میں لب لکھاں بھائی جان ذمہ داری نال بیا دا پورے لشکر چوں تلاش کر کے ہزاراں لکھاں دی فوج چوں ڈھونڈ کے حسین پہلے یتیم بھتریے دا قاتل مارے ہے اللہ مان جے قاسم دے سارے چ گرز مارے ہے شاباش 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 آفرین مرحبا کرماتم کرماتم زندگی دا پتہ نہیں سا دا وسا نہیں وعد بیا دن کھلو کے لڑو میرے بڑے نقصان کیتے نے بھجدیاں فوجاں ڈٹھیاں کربلا تو اللہ دن لے جاوے کربا اتنے تائیں موت نہ آوی بھائی جھولی چائی کھلا مسائے بیچ ماما بہنا دیا سمیت بلکہ دعا منگدا اللہ اتنا رزق دے وے جدا بندہ شام منجے یا دی نال ہوئے یا بہن نال ہوئے یا ماں نال ہوئے اس بازار چ لگ جتھو سجاد پھپھیاں ماما تے بہنا نال اوکھا گزریا وات تین پتا لگ سی جو کپڑے چ زین العابدین دی اکھی دا خون کیوں نہیں پیا رکدا آو ہائے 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 میرا اللہ کون دے برداشت کر ویسے کون دے دو دو حوصلہ بیٹا حوصلہ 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 میں دو چار منٹ اور پڑھن دے بھائی جان حملہ کریں دے علی دی نگاہ پئی ہے نجف دی فضا تے واگ روک کے تلوار ڈک کے نجف والے پاسے ہاتھ ودا گیا دے نبیاں دا مشکل کشا بابا خیبر شکن بابا بابا محمد تو دعا لے کے ٹھڈا پانی پی کے خیبر فتح کرنا سوکھا ہے بابا اکبر تے قاسم دے جنازے چا کے دیاں تے بہناں دے وین سن کے پتراں دے قاتلاں نال لڑنا بڑا اوکھا ہے قبر چوں علی یا دین من گیا تے تھو وڈا بہادر کوئی نہیں پر جلدی پیچھا وال تھی ملنا ہی تے تین ڈھڈین دی ودیے کرے سو ماتم حسین دو جا حملہ کیتا ہے بندہ کانڈ کرے پتھر رکھ روسن دوں تا انسان ہے تے آیا مجلس جنوان بیٹھے بھائی میں آکھاں لاو جس تے مک دیا مجلس ڈٹھیاں دو جا حملہ بیٹا حلکما دا کنارہ لڑ دے حسین دے ہاتھ چا ہاتھ آیا
ਆਉਣਾ ਤੇ ਮਸ਼ੀਆ ਦੇ ਘਰ ਜਮਿਆ ਤੇ ਮੈਂ ਹਾਏ ਨਹੀਂ ਪਿਆ ਕਰ ਸਕਦਾ। ਹੁਸੈਨ ਹੱਥ ਡਿੱਠੇ ਕੈਸਾ ਰੱਖਾਂ ਲਫ਼ਜ਼ ਹੁਸੈਨ ਡਿੱਠਾ ਹੱਥ ਹੱਥ ਤੇ ਆਈ ਇੱਕ ਨਿਸ਼ਾਨੀ ਜਾਂਦਾ ਹੁਸੈਨ ਚਸ਼ਮਦੀਦ ਗਵਾਹ। ਉਹ ਨਿਸ਼ਾਨੀ ਵੇਖ ਕੇ ਹੁਸੈਨ ਪੁੱਛਿਆ ਨਹੀਂ, ਹੌਲੇ ਹੌਲੇ ਆਖਿਆ ਨੇ ਅੰਮਾ, ਉਹ ਮੇਰੀ ਜ਼ਖਮੀ ਅੰਮਾ, ਕਰੋ ਮਾਤਮ ਜ਼ਿੰਦਗੀ ਦਾ ਨਹੀਂ ਪਾ। ਅੱਲਾਮਾਨ ਅੱਲਾਮਾਨ ਆਫਰੀਨ ਆਫਰੀਨ। ਦੋ ਮਿੰਟ ਬਹਿ ਕੇ ਜੀ ਜੀ ਜਿਤਨੀ ਵਾਰ ਹੱਥ ਨਾ ਜੋੜ, ਮੈਂ ਜੋ ਮਿਹਨਤ ਕੀਤੀ ਹੱਥ ਕਿਉਂ ਜੁੜੇ ਨੇ। ਹੱਥ ਇੱਕ ਨਿਸ਼ਾਨੀ ਆਈ ਜਾਂਦਾ ਹੁਸੈਨ ਚਸ਼ਮਦੀਦ ਗਵਾਹ। ਉਹ ਜ਼ਖਮ ਦੀ ਨਿਸ਼ਾਨੀ ਵੇਖ ਕੇ ਪੁੱਛਿਆ ਨਹੀਂ ਕੌਣ ਹੈ, ਹੱਥ ਹਲ ਵੇਖ ਕੇ ਆਖਿਆ ਨੇ ਅੰਮਾ, ਉਹ ਮੇਰੀ ਉਮਤ ਦੇ ਦਰਬਾਰ ਚ ਜ਼ਖਮੀ ਹੋ ਕੇ ਵੱਲੀ ਹੋਈ ਅੰਮਾ, ਅੰਮਾ ਔਖੇ ਵੇਲੇ ਮੇਰਾ ਹੱਥ ਕਿਉਂ ਨਪਿਆ ਨੇ। ਤੂੰ ਰਾਤ ਬਿਸਤਰ ਤੇ ਰੋਵੇਂ, ਤੇਰਾ ਰੋਵਣ ਥੋੜ੍ਹਾ, ਮੇਰਾ ਮਸਾਹਿਬ ਦਾ ਇਸ਼ਾਰਾ ਵਜ਼ਨੀ ਹੈ। ਭਾਈ ਜਾਨ ਆਖੋ ਇਹਨਾਂ ਨੂੰ ਕਰਨ ਬਰਦਾਸ਼ਤ, ਤੇ ਮੈਂ ਪੜਾ ਮਸਾਹਿਬ। ਬੀਬੀ ਯਾਦਨ ਲੜਦਾ ਰਵੇ ਹੁਸੈਨ ਬਰਦਾਸ਼ੇ ਸਾਹਮਣੇ ਲਾਸ਼ ਕਹਿੰਦੀ ਪਈ ਏ, ਲਾਸ਼ ਵਾਲੇ ਪਾਸੇ ਵੇਖ ਕੇ ਆਦੇ ਨੰਮਾ, ਮੇਰੇ ਅਲਮਾ ਵਾਲੇ ਫੇਰਾ ਅਬਾਸ ਦੀ ਲਾਸ਼ ਏ। ਬੀਬੀ ਯਾਦਨ ਬਸ ਹੀ ਉਹ ਦੱਸਣਾ, ਤੂੰ ਤਲਵਾਰ ਚਲੈਨਾ, ਲਾਸ਼ ਕਈ ਕਈ ਗਜ਼ ਉੱਠੀਂਦੀ ਏ, ਤੇ ਮੈਂ ਨਾਦੇ ਪੁੱਤਰ ਤੂੰ ਪੁੱਛਦੇ ਹੋ ਇੰਜ ਜੋ ਲੜਨ ਆਈ, ਮੈਂ ਹੱਥ ਮਲੇਂਦਾ ਕਿਉਂ ਟੁਰਿਆ, ਤਲਵਾਰਾ ਇੰਜ ਚਲਾਵਣੀ, ਐਨ ਅਕਬਰ ਜੈ ਪੁੱਤਰ ਰੇਤੇ ਕਰਾ ਲਵੀਏ ਸ਼ਬੀ ਬਰਾਮਦ। ਰਾਜ਼ੀ ਹੋ ਪੁੱਤਰ, ਬੜੀ ਮਿਹਰਬਾਨੀ ਜੀ, ਬੜੀ ਮਿਹਰਬਾਨੀ ਜੀ, ਬੈਠ ਜਾਓ, ਇੱਕ ਮਿੰਟ ਬੈਠ ਜਾਓ। ਹੁਣ ਜੁਲਜਨਾ ਸੀ ਜਿਵੇਂ ਦਿਲ ਆਖੇ ਰੋਣਾ, ਇਹਨਾਂ ਨੇ ਇੱਕ ਮਿੰਟ ਬਿਠਾਓ, ਇੱਕ ਮਿੰਟ ਬਿਠਾਓ, ਇੱਕ ਮਿੰਟ ਬਿਠਾਓ। ਮੁਲਕ ਦਾ ਕੋਈ ਹੋਰ ਮੈਂਬਰ ਆਉਂਦਾ ਮੈਂ ਇੱਥਾਂ ਹੀ ਛੱਡ ਜਾਵਾਂ, ਮੁਲਕ ਦਾ ਕੋਈ ਹੋਰ ਮੈਂਬਰ ਆਉਂਦਾ ਬਾਬਾ ਜੀ ਮੌਲਾ ਜਾਣਦੇ ਨੇ, ਮੈਂ ਇੱਥੇ ਹੀ ਮੈਂਬਰ ਛੱਡ ਜਾਂਦਾ, ਪਤਨੀ ਕਿਵੇਂ ਬਿਰਾ ਹੁਕਮ ਦਿੱਤਾ ਹੀ, ਮੈਂ ਥਾਂ ਹੀ ਇੱਕ ਵਹਿਣ ਕਰੇ ਨਾ ਜਦ ਮਾਂ ਆਖਿਆ ਨਾ, ਹੁਣ ਤਾਂ ਹੀ ਵਿਖਾਏ ਖੂਨ ਦਾ ਸਰ, ਹੁਣ ਵਿਖਾ ਜੋਲੀ ਦੀ ਤਰਬੀਅਤ, ਉਹਲੇ ਨਿਆਮ ਤਲਵਾਰ ਪਾ ਕੇ ਆ ਦੇਣ, ਆਖੋ ਬਾਬਾ ਦੀ ਉਮਤ ਨੂੰ ਜਿਵੇਂ ਕੋਈ ਮਾਰੇ। ਹੁਣ ਮੈਂ ਮੁਸਾਫਿਰ ਹੱਥ ਨਾ ਚਾਹੀਸਾ, ਤਲਵਾਰ ਨੇ ਆਮ ਚਾਹੀ, ਜਿਹੜੇ ਵੱਜ ਗਏ ਉਹ ਵੱਲ ਪਏ। ਅੱਲਾਮਾਨ ਅੱਲਾਮਾਨ, ਮੈਂ ਮਿੰਨਤਾਂ ਦੇ ਵਾਸਤੇ ਦੇ ਕੇ ਕੋਈ ਨਹੀਂ ਰੁਆਵਣਾ, ਭਾਈ ਜਾਨ ਮੈਂ ਕਸਮਾਂ ਦੇ ਕੇ ਇੱਥੋਂ ਆਏ ਨਹੀਂ ਕਰਵਾਉਣੀ, ਬੜਾ ਰੁਨੇ ਜੇ ਥਾਕੀ ਪਿਆਵੇਂ ਤਾਂ ਜ਼ਰਾ ਸ਼ਾਮ ਵੱਲ ਮੂੰਹ ਕਰਕੇ ਸਿਰਫ ਸੈਣ ਨੂੰ ਆਦਰਮ ਅਲੀ ਦੀ ਧੀ, ਤੇਰੇ ਫਿਰਾ ਦੇ ਵੱਡੇ ਅਰਮਾਨ, ਤੇ ਮੈਂ ਇੱਥਾਂ ਹੀ ਅੱਧਾ ਵਹਿਣ ਕਰਕੇ ਜ਼ੁਲਜਨਾ ਬਰਾਮਦ ਕਰਾਵਣਾ, ਲੈ ਕੇ ਸ਼ਬੀ ਦਰਵਾਜ਼ੇ ਦੇ ਕਰੀਬ ਆ ਜਾਵਣਾ, ਮੈਂ ਬਿਲਕੁਲ ਸਲਾਮ ਕਰਨ ਦੇ ਕਰੀਬ ਆ ਗਿਆ, ਤਲਵਾਰ ਨੇ ਆਮ ਚ ਰੱਖੀ ਹੁਸੈਨ ਪਿੱਛਾ ਮੁੜੇ, ਜਦਾਂ ਤਲਵਾਰ ਵਾਪਸ ਆਈ ਜਿਹੜੇ ਭੱਜੇ ਆ ਨੋ ਵੱਲ ਪਏ, ਹਰ ਕੋਈ ਮਾਰਨ ਵਾਲਾ ਇਕੱਲਾ ਗਰੀਬ ਮਰੀਵਣ ਵਾਲਾ, ਇੱਕ ਟਿੱਬੇ ਨਾਲੋਂ ਘੋੜਾ ਪਿਆ ਮੁੜਦਾ, ਹਾਂ ਬੇਟਾ ਮੈਂ ਵੇਖੇ ਇੱਕ ਟਿੱਬੇ ਨਾਲੋਂ ਘੋੜਾ ਪਿਆ ਮੁੜਦਾ, ਯਾ ਖੋਲੀ ਬੇਗੈਰਤ ਟਿੱਬੇ ਨਾਲ ਛੁਪ ਕੇ ਇਹੋ ਜੀ ਵਾਰ ਕੀਤਾ ਹੈ ਜੋ ਹੁਸੈਨ ਮਾਂ ਦੀ ਸੁਨਤ ਅਦਾ ਕੀਤੀ ਹੈ। ਰੋਣ ਮਕਸਦ ਹੁੰਦੇ ਨਾ, ਮਾਰਨ ਮਕਸਦ ਹੈ ਬਲਾ। ਇੱਕ ਮਿੰਟ ਸਾਈ ਕੱਢੋ ਭਾਈ, ਏਡੀ ਗਰਮੀ ਹੈ ਜਿਤਨਾ ਮੁਸਲਸਲ ਗਿਰੀਆ, ਇੱਕ ਮਿੰਟ ਸਾਈ ਕੱਢੋ। ਤਲਵਾਰ ਨੇ ਆਮ ਚਾਹੀ, ਜ਼ਾਲਿਮ ਲੋਕ ਕੇ ਵਾਰ ਕੀਤੇ ਭਜਦੇ ਘੋੜੇ ਤੂੰ। ਬਜ਼ੁਰਗ ਜ਼ਾਕਰਾਂ ਦਾ ਜੁਮਲਾ ਅੱਖਾਂ, 53 ਮਿੰਟ ਦੀ ਕੋਸ਼ਿਸ਼ ਦੇ ਬਾਅਦ ਕਰਬਲਾ ਦੀ ਗਰਮ ਜ਼ਮੀਨ ਨੂੰ ਮਾਂ ਦੀ ਝੋਲੀ ਸਮਝ ਕੇ ਗਰੀਬ ਲੈ ਬੈਠੇ। ਉਹਨੇ ਜ਼ੁਲਜਨਾ ਅਸੀਂ ਗੌਰ ਕਰਿਆ, ਘੋੜੇ ਦਾ ਕੱਦ ਜਿਤਨਾ ਬੁਲੰਦ ਹੋਵੇ 53 ਮਿੰਟ ਲਾਂਦਿਆਂ ਤਾਂ ਨਹੀਂ ਲੱਗਦੇ, ਤੇ ਵੱਧ ਜਿਹੜੇ ਘੋੜੇ ਸਵਾਰੀ ਦੇ ਵਾਕਿਫ ਬੈਠੇ ਉਹ ਲਾਣ ਤੇ ਛੜਨ ਚ ਬਾਈ ਜੀ ਫਰਕ ਬੜਾ ਹੁੰਦਾ ਹੈ। ਹੁਸੈਨ ਮਰਜ਼ੀ ਨਾਲ ਲੱਥੇ ਨਹੀਂ, ਹੁਸੈਨ ਛਣੇਨ, ਤੇ ਛਣਦਿਆਂ ਇਤਨਾ ਵਕਤ ਲੱਗਦਾ ਹੈ। ਮਾਂ ਝੋਲੀ ਪਾਵਣ ਆਈ, ਮਾਂ ਨੂੰ ਕਰਬਲਾ ਦੀ ਮਿੱਟੀ ਤੇ ਨਾ, ਬੈਠ ਜਾ ਬੇਟਾ ਬੈਠ ਜਾ, ਨਿਆਜ਼ ਹੁਸੈਨ ਬੈਠ ਜਾ, ਮਾਂ ਨੂੰ ਮਿੱਟੀ ਤੇ ਨਾ ਹੀ ਲੱਭਦਾ, ਧੀ ਮਿਲਣ ਆਉਣਾ, ਯਾਰ ਬੈਠੇ ਰਵੇ, ਯਾਰ ਬੈਠੇ ਰਵੇ, ਤੁਹਾਨੂੰ ਜ਼ੁਲਜਨਾਹ ਦਾ ਵਾਸਤਾ ਹੈ, ਜਿਹੜਾ ਤਮਾਸ਼ਾਈ ਨਹੀਂ ਉਹ ਬੈਠੇ ਰਵੇ, ਖਲੋ ਕੇ ਤਮਾਸ਼ੇ ਵੀ ਕਹਿੰਦੇ ਨੇ, ਮੁਕਾਣਾ ਬਹਿ ਕੇ ਜਮੀਦੀਆਂ, ਮੇਰੀ ਪੂਰੀ ਮਿਹਨਤ ਦਾ ਨਤੀਜਾ ਹੈ, ਤੇ ਜਿਹਨਾਂ ਕੋਲ ਵਾਗੇ ਮੁਰਤ ਜਿਸ ਦੀ ਮੈਂ ਉਹਨਾਂ ਦੇ ਅੱਗੇ ਹੱਥ ਬਣਸਾਂ, ਜਿੱਤਣੇ ਤਾਂ ਹੀ ਮੈਂ ਨਾ ਆਖਾਂ, ਅੱਗਾ ਕਦਮ ਨਹੀਂ ਵਧਾਉਣਾ, ਆਏ ਕਰਨ ਵਾਲੇ ਹੋ, ਮੈਂ ਇਤਨਾ ਹੀ ਪੜ ਸਕਦਾ, ਧੀ ਮਿਲਣਾ ਬਣਾਈ, ਜ਼ੀਨ ਤੇ ਨਾ ਹੀ ਲੱਭਦਾ, ਮਾਂ ਝੋਲੀ ਪਾਵਣ ਆਈ, ਜ਼ਮੀਨ ਤੇ ਨਾ ਹੀ ਲੱਭਦਾ, ਖੂਨ ਨਾਲ ਵਜ਼ੂ ਕਰਕੇ ਹੁਸੈਨ ਨਮਾਜ਼ ਸ਼ੁਰੂ ਕੀਤੀ ਹੈ, ਤੇ ਮੁਰਤਜ਼ ਤੀਰ ਛੱਲਣੇ ਸ਼ੁਰੂ ਕੀਤੇ, 900 ਤੀਰ ਅੰਦਾਜ਼ਾ ਘੇਰਾ ਪਾਏ, ਹਰ ਕੋਈ ਤੀਰ ਮਰਿੰਦਾ ਹੈ, ਇਹ ਭੱਜ ਭੱਜ ਕੇ ਛੱਲੇਂਦਾ ਹੈ, ਅਜਾ ਜ਼ੁਲਜਨਾਹ ਨਹੀਂ ਬਣਿਆ, ਜਦੋਂ ਇੱਕ ਪਾਸਾ ਤੀਰਾਂ ਨਾਲ ਪੁਰ ਹੋ ਗਿਆ, ਵੱਤ ਉਲਟੇ ਰੁੱਖ ਤੇ ਵੱਜਣਾ ਸ਼ੁਰੂ ਕੀਤਾ, ਜਦੋਂ ਦੋਵੇਂ ਪਾਸੇ ਤੀਰਾਂ ਨਾਲ ਪੁਰ ਇਨ ਤੇ ਬਣੇ ਨ ਪਰ, ਨਮਾਜ਼ ਮੁਕਾ ਕੇ ਹੁਸੈਨ ਆਖੇ ਜ਼ੁਲਜਨਾਹ
ਉਹ ਪਰਾਂ ਵਾਲਾ ਵਾਹ ਬਾਈ ਵਾਹ, ਵਾਹ ਬਾਈ ਵਾਹ, ਆਫਰੀਨ ਮਰਹਬਾ, ਆਫਰੀਨ ਮਰਹਬਾ, ਜਿਵੇਂ ਵੀ ਆ ਮਾਂ ਹੁਸੈਨ ਦੀ ਹੱਥ ਕਿਸੇ ਕਮੀ ਨੇ ਅੱਗੇ ਚੀਕਾ ਜੀ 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 ਉਹ ਪਰਾਂ ਵਾਲਾ ਉਹ ਜ਼ੁਲ ਜਨਾਹ ਮੇਰੇ ਨੇੜੇ ਆਇਆ, ਮੁਰਤਜਿਜ਼ ਕਰੀਬ ਆਇਆ, ਇਸ ਲਫ਼ਜ਼ ਨੂੰ ਕਫ਼ਨ 'ਚ ਲਿਖ ਕੇ ਲੈ ਜਾ, ਮਲਾਇਕ ਦੀ ਇਬਾਦਤ ਵਾਸਤੇ ਕਾਫੀ ਏ, ਮੁਰਤਜਿਜ਼ ਨੂੰ ਨੇੜੇ ਸੱਦ ਕੇ ਆਪਣੇ ਮੱਥੇ ਦੇ ਖੂਨ ਨਾਲ ਮੁਰਤਜਿਜ਼ ਦੀ ਗਰਦਨ 'ਤੇ ਬੈਠੇ ਲਿਖਦੇ ਨੇ, ਮੈਂ ਜਿਵੇਂ ਮਰੀਂਦਾ ਰਵਾਂ ਤੂੰ ਬਾਹਰ ਨਾ ਆਵੇ। ਵਾਹ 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 ਵਾਹ, ਮਰਹਬਾ ਜਰੁਕਮ ਅੱਲਾ ਹੁਸੈਨ ਤਹਿਰੀਰ ਪੇ ਲਿਖਦੇ ਹਨ, ਇੱਕ ਸ਼ਾਮੀ ਇਜਾਜ਼ਤ ਹੈ ਜੀ, ਜਿੱਥੇ ਜਿੱਥੇ ਸੈਦ ਹੋ, ਮੈਂ ਭਾਈ ਔਖੀ ਗੱਲ ਦੇ ਨੇੜੇ ਆ ਗਿਆ, ਇਜਾਜ਼ਤ ਹੈ, ਹਕੀਕਤ ਦਾ ਗਿਰੀਆ ਇਸ ਤੋਂ ਚੋਖਾ ਹੋ ਹੀ ਨਹੀਂ ਸਕਦਾ ਜਿਤਨਾ ਤੁਸਾਂ ਨੂੰ ਇਜਾਜ਼ਤ ਦੇਣ ਦੇ ਵਿੱਚ ਔਖੀ ਸਤਰ ਆ ਗਈ ਹੈ, ਅਤੇ ਜ਼ਿੰਦਗੀ ਦਾ ਪਤਾ ਨਹੀਂ ਮੈਂ ਪੜ੍ਹੀ ਜਾਵਾਂ। ਉਹ ਬੱਚਾ ਇੱਥਾਂ ਹੀ ਬਹੁਤ ਰੌਣ ਵੇਖੇ, ਪਿੱਛੇ ਨਾ ਵੇਖੇ, ਜ਼ੁਲ ਜਨਾਹ ਸੀ ਮੇਰਾ ਪੁੱਤਰ, ਮੈਂ ਤੈਨੂੰ ਦੱਸੇ ਸਾਂ ਜੋ ਹੁਸੈਨ ਦੀ ਸਵਾਰੀ ਆ ਗਈ, ਤੂੰ ਹੁਣ ਪਿੱਛੇ ਨਹੀਂ ਵੇਖਣਾ, ਇਹ ਮਾਤਮ ਪੇ ਕਰਦੇ ਨੇ, ਇਹਨਾਂ ਦੇ ਮਾਤਮ ਵਿੱਚ ਖਲਲ ਆ ਸੀ, ਮਾਫ਼ ਕਰਨਾ ਭਾਈ ਜਾਨ। ਮੁਰਤਜਿਜ਼ ਪੈਰਾਂ 'ਤੇ ਮੂੰਹ ਰੱਖ ਕੇ ਆਦੇ ਮੌਲਾ ਤੁਹਾਨੂੰ ਪੈਰ 'ਚ ਲੱਗ ਗਏ ਤੀਰ, ਮੈਂ ਕੋਸ਼ਿਸ਼ ਤਾਂ ਬੜੀ ਕੀਤੀ ਹੈ ਨਾ ਲੱਗੇ, ਪਰ ਮੈਂ ਹੈਵਾਨ ਜੇ ਹੋਇਆ, ਗੋਡੀਆਂ ਜ਼ਮੀਨ 'ਤੇ ਲਾ ਕੇ ਮੁਰਤਜਿਜ਼ ਮੂੰਹ ਨਾਲ ਤੀਰ ਛਿੱਕ ਕੇ ਜ਼ਮੀਨ 'ਤੇ ਸੱਜਿਆ। ਅਜਾ ਜ਼ਖਮ ਹੁਸੈਨ ਦੇ ਪੈਰ ਦੀ ਤੱਲੀ ਦਾ ਚੁੰਮਦਾ ਪੀ ਆਈ, ਯਾ ਵਫਾਦਾਰ ਹੈਵਾਨ ਜ਼ਮੀਨ 'ਤੇ ਟੱਕਰਾਂ ਮਾਰ ਕੇ ਆਦੇ, ਮੈਂ ਬੋਲਦਾ ਯਾ ਤੁਹਾਡੀ ਧੀ ਦੇ ਰੋਵਣ ਦੀ ਆਵਾਜ਼ ਏ। ਹੁਸੈਨ ਆਦੇ ਆ ਧੀ ਮਿਲਣ ਆਉਂਦੀ ਪਈ ਏ, ਰਾਹ ਨਿਸ ਲੱਭਦਾ, ਮੁਰਤਜਿਜ਼ਾ ਦੇ ਮੌਲਾ ਜੀ ਇਜਾਜ਼ਤ ਦਿਓ ਤਾਂ ਤੁਹਾਡੀ ਧੀ ਨੂੰ ਮੈਂ ਲਿਆਵਾਂ, ਹੁਸੈਨ ਆਦੇ ਆ ਵਾਂਜ ਰਾਹ ਬਣਾ ਦੇ, ਨਾਲੇ ਤੂੰ ਵੈਸੇ ਉਹਨੂੰ ਪਤਾ ਲੱਗ ਵੈ ਸੀ ਕਿਹੜੇ ਪਾਸੇ ਬੈਠੇ, ਮੇਰਾ ਬਾਬਾ ਦੌੜਿਆ ਏ ਮੁਰਤਜਿਜ਼ ਉੱਥੇ ਆਏ ਜਿੱਥੇ ਹੁਸੈਨ ਦੀ ਧੀ ਨਿੱਕੇ ਨਿੱਕੇ ਹੱਥ ਵਧੀ ਬੰਦੀ ਆਈ, ਮਾਸੂਮਾਂ ਦੇ ਕੋਲ ਆ ਕੇ ਆਦੇ ਬੀਬੀ ਮੇਰੇ ਪਿੱਛੇ ਟੁਰਦੇ ਆਓ, ਤੁਹਾਨੂੰ ਬਾਬਾ ਮੈਂ ਮਿਲਾਵਾਂ। ਮੁਰਤਜਿਜ਼ ਅੱਗੇ ਟੁਰਿਆ, ਹੁਸੈਨ ਦੀ ਧੀ ਪਿੱਛੇ ਟੁਰੀ, ਇੱਕ ਇੱਕ ਕਦਮ ਬਾਅਦ ਮੁੜ ਕੇ ਵੇਖਦਾ ਏ ਕਿਸੇ ਮਾਰਿਆ ਤਾਂ ਨਹੀਂ। ਸ਼ਾਬਾ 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 ਸ਼ਾਬਾ, ਆਫਰੀਨ ਮਰਹਬਾ, ਕੁਝ ਕਦਮ ਚਾਏ ਜੀ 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 ਜੀ, ਕੁਝ ਕਦਮ ਚਾਏ ਉਸੇ ਖੋਲੀ ਬੇਗੈਰਤ ਨੇਜ਼ਾ ਗਰਦਾਨੇ ਚ ਮਾਰਿਆ, ਜ਼ਖਮੀ ਹੋ ਕੇ ਮੁਰਤਜੇ ਜਣੇ ਗਰਦਨ ਵਾਲੇ ਜ਼ਖਮ ਤੇ ਹੁਸੈਨ ਦੀ ਧੀ ਹੱਥ ਰੱਖੀਏ ਤੇ ਹੌਲੇ ਪਿਆ ਦੀਏ ਟੁਰ ਜਾ, ਤੈਂ ਇੰਤਕਾਮ ਲਵਣ ਵਾਲੇ ਨਾਲ ਗਵਾਹ ਬਣ ਕੇ ਵਾਪਸ ਆਵਣੇ, ਬਾਬੇ ਨੂੰ ਮਿਲਣ ਜਾਣੇ ਤੇ ਮੈਂ ਹੁਸੈਨ ਦੀ ਜ਼ਖਮੀ ਧੀ ਜਾਣਾ। ਮੁਰਤਜੇ ਛਲਾਂਗ ਮਾਰੀ ਫੁਰਾਤ ਤੇ ਗਾਇਬ ਹੋ ਗਿਆ, ਪਹਿਲੇ ਹਨ ਹੈਵਾਨ ਉੱਠ ਤੇ ਘੋੜੇ, ਹੁਸੈਨ ਦੀ ਧੀ ਉੱਠਾਂ ਤੇ ਘੋੜਿਆਂ ਨੂੰ ਆਖਿਆ ਰਾਹ ਛੱਡ ਦਿਓ, ਮੈਂ ਹੁਸੈਨ ਦੀ ਧੀ ਹਾਂ। ਹਾਏ ਕਰਨ ਵਾਲਿਓ ਹੈਵਾਨ ਹਟ ਗਏ ਨਾ, ਕੋਈ ਮੁਸਲਮਾਨ ਆ ਗਏ ਨ, ਹਰ ਕੋਈ ਹੱਸਦਾ ਵਧੇ, ਚੌਂ ਸਾਲਾਂ ਦੀ ਦੀਦੀ ਹੱਥ ਵਧੀ ਬਣਦੀ ਏ। ਇੱਕ ਚਿੱਟੀ ਦਾੜੀ ਵਾਲੇ ਸ਼ਾਮੀ ਨੂੰ ਬੀਬੀ ਆਖੇ ਯਾ ਸ਼ੇਖ ਹਲ ਰਾਏ ਤਾਬੀ, ਕਿਦਾਂ ਹੀ ਮੇਰਾ ਬਾਬਾ ਹੀ ਜੇ, ਆਫਰੀਨ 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 ਮਰਹਬਾ ਜਰੁਕਮ ਅੱਲਾ, ਇਹ ਬੇਗੈਰਤ ਨੇੜੇ ਆ ਗਿਆ ਦੇ ਬੀਬੀ ਤੇਰੇ ਬਾਬੇ ਦਾ ਨਾਮ ਕੀ ਏ, ਹੁਸੈਨ ਦੀ ਧੀ ਆ ਦੀ ਏ, ਬਿਸਮਿਲ੍ਲਾ ਰਹਿਮਾਨ ਰਹੀਮ, ਮੇਰੇ ਬਾਬੇ ਦਾ ਨਾਮ ਏ ਹੁਸੈਨ ਇਬਨੇ ਅਲੀ, ਓਏ ਮਾਤਮੀਆ ਮਰ ਨਾ ਜਾਈਏ ਤਾਂ ਕੀ ਕਰੀਏ, ਇਸ ਕੁੱਤੇ ਦੇ ਪੁੱਤਰ ਇੰਜ ਰਾਹ ਦੱਸਿਆ ਜੋ ਮਿੱਟੀ ਤੇ ਜਾਣ ਪਈਏ, ਹੱਥ ਬੰਨ ਕੇ ਆ ਦੀ ਏ ਮਾਰ ਤਲੀ ਆਈ, ਹੁਣ ਤੇ ਦੱਸਾਂ ਕਿਦਾਂ ਹੀ ਉਜੜੀ ਦਾ ਬਾਬਾ। ਹੁਣ ਨਾ ਪਕੜਨਾ ਹੱਥ ਭਾਈ, ਬੈਠ ਕੇ ਬੇਟਾ ਬੈਠ ਕੇ ਨਿਆਜ਼ ਹੁਸੈਨ, ਜਦ ਤੱਕ ਮੈਂ ਮਜਮੇ ਛਬੀ ਨਾ ਬੁਲਾਵਾਂ, ਰੋਣਾ ਜਿਤਨੀ ਦੇਰ ਬੈਠ ਕੇ ਰੋਣਾ, ਜਦੋਂ ਛਬੀ ਆ ਵਜੇ ਫਿਰ ਬੇਸ਼ੱਕ ਤੁਰਦਿਆਂ ਗਲੀਆਂ ਬਾਜ਼ਾਰਾਂ 'ਚ ਮੁਕਾਉਣ ਦਿੰਦੇ ਰੋਣਾ, ਜਦੋਂ ਬੀਬੀ ਆਖੇ ਮਾਰ ਲਿਆਈ ਬਾਬਾ ਮਿਲਾ, ਇਹ ਕਮੀ ਨਾ ਦੇ ਜੇ ਮਿਲਣਾ ਹੀ ਤੇ ਮੇਰੇ ਹੱਥਾਂ ਨੂੰ ਵੇਦੀ ਰਵੇ। ਉਹ ਧੀਆਂ ਦੇ ਪਿਓ ਬੈਠੇ, ਉਹ ਧੀ ਤੇ ਪਿਓ ਦਾ ਰਿਸ਼ਤਾ ਬੜਾ ਅਜੀਬ ਹੁੰਦਾ ਹੈ। ਹਾਏ ਕਰਨੇ ਵਾਲੇ ਇਸ ਕਮੀ ਨੇ ਧੀ ਦੇ ਵੇਦਿਆਂ ਮੋਢੇ ਤੂੰ ਕਮਾਉਣ ਲਾਈਏ, ਤਰਕਸ਼ ਜੂ ਤੀਰ ਕੱਢਿਆ ਗੋਡੀ ਜ਼ਮੀਨ ਤੇ ਲਾ ਕੇ ਇਸ ਕੁੱਤੇ ਤੀਰ ਚਲਾਏ, ਜਿਹੜਾ ਧੀ ਦੇ ਵੇਦਿਆਂ ਪਿਓ ਦੇ ਸੱਜੇ ਪਾਸੇ ਚ ਲੱਗਿਆ, ਬਾਬਾ ਬਾਬਾ ਕਰਕੇ ਦੌੜੀਏ ਹੱਥ ਦੂਰ ਰੁਕ ਗਏ। ਯਾ ਸੈਯਦ ਆਦਰਿਕਨੀ, ਥੱਕ ਗਏ ਰੋ ਰੋ ਕੇ, ਇਤਨੀ ਬਰਦਾਸ਼ਤ ਆਈ, ਇਤਨਾ ਰੋ ਸਕਦੇ ਹੋ ਜਿਤਨਾ ਰੋ ਸਕਿਓ,
ਜਿਹੜਾ ਬੰਦਾ ਥੱਕਾ ਨਹੀਂ ਬੈਠਾ, ਮਿੰਟ ਦੋ ਨੌਕਰੀ ਦੇ ਬਾਕੀ ਹਨ, ਦੌੜ ਕੇ ਧੀ ਆਈਏ ਹੁਸੈਨ ਆ ਦਿਨ ਇੱਕ ਵਾਰੀ ਰੋਕਵਾਂ ਮੈਂ ਤੇਰੀ ਝੋਲੀ ਚ ਵਾਹਣ ਦੀ ਜਾ ਬਣੇ ਨਾ। ਉਹ ਧੀਆਂ ਲਿਓ ਧੀ ਦੇਵੇ ਦਿਆਂ ਪਿਓ ਤੀਰ ਕੱਢਣੇ ਸ਼ੁਰੂ ਕੀਤੇ ਨੇ, ਪਹਿਲਾ ਦੂਜਾ ਤੀਜਾ, ਅੱਜਾ ਚਾਰ ਪੰਜ ਤੀਰ ਕੱਢਿਆ ਨੀ ਜਾਂ ਚੁੰਮ ਕੇ ਆਦੀਏ ਨਾ ਔਖਾ ਹੋ ਮੈਂ ਕੰਢ ਪਿੱਛੋਂ ਮਿਲਦੀ ਆ ਤੇਰਾ ਖੂਨ ਲੁੜਦੇ ਮੈਂ ਵੇਖ ਨਹੀਂ। ਇਸ ਬੱਚੇ ਦੇ ਹੱਥ ਪਕੜ ਲਓ, ਇਸ ਬੱਚੇ ਦੇ ਹੱਥ ਪਕੜ ਲਓ, ਨਿਆਜ਼ ਦੇ ਹੁਸੈਨ ਇਹ ਮੌਜਾ। ਏਡੇ ਛੋਟੇ ਬੱਚੇ ਦੇ ਰਿਸ਼ਤੇਦਾਰ ਦਾ ਜਨਾਜ਼ਾ ਹਵੇਲੀ ਚ ਪਿਆ ਹੋਵੇ, ਬਾਈ ਜੀ ਗਲੀਆਂ ਚ ਹੱਸਦੇ ਖੇਡਦੇ ਵਧੇ ਹੁੰਦੇ ਨੇ, ਮੈਂ ਗਰੀਬ ਦਾ ਜਨਾਜ਼ਾ ਨਹੀਂ ਸ਼ਹਾਦਤ ਪਿਆ ਪੜਦਾ ਤੇ ਉਹ ਸੁਣ ਕੇ ਮੂੰਹ ਤੇ ਬੈਠਾ ਮੈਂ ਤਾਂ। ਹੌਸਲਾ ਮੇਰਾ ਬੱਚਾ, ਜਿਸ ਘਰ ਦਾ ਹੀ ਰੋਣਾ ਉਹ ਇਸ ਤੋਂ ਵੱਡਾ ਮਸਾ ਹੈ ਵੀ ਆਦਿ ਕੋਈ ਨਹੀਂ। ਧੀ ਬੈਠੀ ਆਈ ਝੋਲੀ ਚ ਇਸ਼ਾਰਾ ਕਰੇ ਸਾਂ, ਤੁਸਾਂ ਅੱਗੇ ਬਰਦਾਸ਼ਤ ਨਹੀਂ ਕੀਤਾ। ਧੀ ਬੈਠੀ ਆਈ ਝੋਲੀ ਚ ਤੇ ਸ਼ਿਮਰ ਆਪਣੀ ਆਮਦ ਦੀ ਇਤਲਾਹ ਦਿੱਤੀ ਹੈ, ਇਸ ਅੱਗੇ ਮੈਂ ਆ ਗਿਆ ਹੁਸੈਨ ਅਬਾ ਤੱਲੇ ਧੀ ਲੋਕਾਂ ਮਿਲਣ ਲੱਗ ਗਏ। ਆਦੇ ਨੇ ਵੱਡਾ ਜ਼ਾਲਮੇ ਹੱਲ ਜਲ ਇੰਤਕਾਮ ਲਵਣ ਵਾਲਾ ਬਾਦਸ਼ਾਹ ਜਲਦੀ ਆ। ਇਹ ਸਰ ਤੇ ਹੱਥ ਜਿਵੇਂ ਰੱਖੇ ਨੇ ਇੰਨੇ ਜ਼ਰਾ ਦੁਆ ਮੰਗੋ, ਹੁਣ ਤਾਂ ਜਨਾਜ਼ਿਆਂ ਦਾ ਵਾਰਿਸ ਆਵੇ, ਹੁਣ ਤਾਂ ਆ ਕੇ ਪੁੱਛੇ ਮੇਰੀਆਂ ਦਾਦੀਆਂ ਦਾ ਜੁਰਮ ਕਿਹੜਾ ਆਈ। ਕਮੀਨਾ ਦੇ ਜੀ ਆਪ ਤੁਰੇ ਸੇ ਯਮੇ ਟੋਰਾ, ਸਰ ਚੁੰਮ ਕੇ ਆਦਰ ਟੁਰ ਜਾਏ ਵੱਡਾ ਜ਼ਾਲਿਮੇ, ਮੁਬਾਹਲਾ ਨਹੀਂ ਇਹ ਕਰਬਲਾ ਹੈ। ਅੱਲਮਾਨ ਅੱਲਮਾਨ ਆਫਰੀਨ ਮਰਹਬਾ ਆਫਰੀਨ ਮਰਹਬਾ। ਹੁਣ ਮਾਸੂਮਾ ਟੁਰੀਏ ਧੀ ਝੋਲੀ ਛੋੜੀਏ, ਪਿਓ ਸਜਦਾ ਸ਼ੁਕਰੇ ਸਰ ਰੱਖਿਆ ਏ, ਕਾਤਿਲ ਉੱਥੇ ਹੱਥ ਰੱਖਿਆ ਜਿੱਥੇ ਮਾਂ ਪਿਆਰ ਕਰੇ ਨੀ ਰਜਦੀ ਨਾਈ। ਧੀ ਪਹਿਲਾ ਕਦਮ ਚਾਏ ਬੇਹਯਾ ਪਹਿਲੀ ਜ਼ਰਬ ਮਾਰੀਏ, ਧੀ ਦੂਜਾ ਕਦਮ ਚਾਏ ਕਮੀਨੇ ਦੂਜੀ ਜ਼ਰਬ ਮਾਰੀਏ, ਤੀਜੇ ਕਦਮ ਤੇ ਤੀਜੀ ਜ਼ਰਬ ਪਿਆ ਮਰੇਂਦਾ ਯਾ ਧੀ ਪਿੱਛਾ ਹਟੀਏ, ਇੱਥਾ ਹੀ ਉਲਝਣਾ ਲੈ ਆਉਣਾ ਪਿੱਛੇ ਹਟ ਕੇ ਸਿਰਫ ਮਿੰਨਤ ਨਹੀਂ ਧੀ ਕਾਤਲ ਦੇ ਖੰਜਰੇ ਚ ਹੱਥ ਪਾਇਆ ਹੈ, ਇਸ ਇੰਜ ਛੁੜਾਇਆ ਜੋ ਸੱਤ ਕਦਮ ਪਿੱਛਾ ਜਣੀ ਫੁਰਾਤ ਵਾਲੇ ਪਾਸੇ ਮੂੰਹ ਕਰਕੇ ਆਦੀ ਏ ਬੈਠਾ ਸਾਈਆਂ ਗੱਡ ਗੱਡ ਕਤਲ ਕਰੇਂ ਦਈ ਮੇਰੇ ਪਿਓ ਕੁਸ਼ਮੇ ਰੇ ਕਮੀਨਾ ਹਰ ਜ਼ਰਬ ਤੇ ਤੈਦਾ ਓ ਬੈਠਾ ਸਾਈਆਂ ਗੱਡ ਮਾਤਮ ਹੁਸੈਨ ਯਾ ਹੁਸੈਨ ਯਾ ਹੁਸੈਨ ਹੁਸੈਨ ਯਾ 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 ਹੁਸੈਨ ਹੁਸੈਨ ਯਾ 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 ਹੁਸੈਨ ਗਮ ਸ਼ੇਰ ਕੋ ਆਏਗਾ ਜਨਾਜ਼ਾ ਤੇਰਾ ਯਾਦ ਹਮ ਸ਼ੇਰ ਹਮ ਸ਼ੇਰ ਕੋ ਆਏਗਾ ਜਨਾਜ਼ਾ ਤੇਰਾ ਯਾਦ ਹਮ ਸ਼ੇਰ ਕੋ ਆਏਗਾ ਜਨਾਜ਼ਾ ਤੇਰਾ ਯਾਦ ਹਮ ਸ਼ੇਰ ਕੋ ਆ ਮਰਹਬਾ ਜਨਾਜ਼ਾ ਤੇਰਾ ਜ਼ਖਮ ਹਰ ਬਾਰ ਲਗਾ ਏਗਾ ਜਨਾਜ਼ਾ ਤੇਰਾ ਜ਼ਖਮ ਹਰ ਬਾਰ ਲਗਾ ਜਨਾਜ਼ਾ ਤੇਰਾ ਯਾਦ ਹਮ ਸ਼ੇਰ ਕੋ ਆ।
شمشیر تو آئے گا جنازہ تیرا یا در شمشیر تو آئے گا جنازہ تیرا کل کسی وقت بھی شام چلے جائیں گے کل کسی وقت بھی شام چلے جائیں گے کیا خبر کون اٹھا اے گا جنازہ تیرا کیا خبر کون اٹھا اے گا جنازہ تیرا یاد ہم شیر کو آئے گا جنازہ تیرا یاد ہم شیر کو آئے گا جنازہ تیرا زخم ہر بار لگا اے گا جنازہ تیرا زخم ہر بار لگا اے گا جنازہ تیرا یاد ہم شیر کو آئے گا جنازہ تیرا یاد ہم شیر کو آئے گا جنازہ تیرا آج تو جنازہ تیرا دشت بیاب میں کاٹوں کے سوا کچھ بھی نہیں دشت بیاب میں کاٹوں کے سوا کچھ بھی نہیں کون پھولوں سے سجا اے گا جنازہ تیرا کون پھولوں سے سجا اے گا جنازہ تیرا یاد ہم شیر کو آئے گا جنازہ تیرا یاد ہم شیر کو آئے گا جنازہ تیرا زخم ہر بار لگا اے گا جنازہ تیرا زخم ہر بار لگا اے گا جنازہ تیرا یاد ہم شیر کو آئے گا جنازہ تیرا یاد ہم شیر کو آئے گا جنازہ تیرا زخم ہر بار لگا اے گا جنازہ تیرا زخم ہر بار لگا اے گا جنازہ تیرا یاد ہم شیر کو آئے گا جنازہ تیرا یاد ہم شیر کو آئے گا جنازہ تیرا جنازہ تیرا یاد ہم شیر کو آئے گا جنازہ تیرا
السلام علیکم یا ابن فاطمہ زہرا اللهم صل على محمد وآل محمد السلام علیکم یا ابن خدیجہ الکبرى ام المؤمنین السلام علی الحسین وعلى علی ابن الحسین وعلى اولاد الحسین وعلى اصحاب الحسین السلام علیکم ورحمۃ اللہ وبرکاتہ السلام علیکم یا غریب الغرباء السلام علیکم یا معین الضعفاء والفقراء السلام علیکم یا مغیث الشیعتی والزوار فی یوم الجزاء السلام علیکم یا انیس الغریبین السلام علیکم یا انیس المؤمنین السلام علیکم یا عالم آل محمد علی ابن موسیٰ رضا و رحمت اللہ و برکات السلام علیکم یا صاحب العصر و زمان علمان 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 السلام علیکم یا شریک القرآن السلام علیکم یا وارث القرآن السلام علیکم یا دافع الظلم والعدوان السلام علیکم یا وارث خون حسین اجل اللہ تعالی فرجک وسہل اللہ تعالی مخرجک وظہورک السلام علیکم یا آل بیت النبوت و مآذن الرسالہ انما یرید اللہ لیذھب عنکم الرجس اہل البیت و یطہرکم تطہیرا مل کے سارے صاحبان اللہم کل ولی کال حجت ابن الحسن صلوات کا علیہ و علی آبائہ فی آدھ ساعت و فی کل ساعت ولی و حافظ و قائد و ناصر و دلیل و عین حتی تسکنا و ارضک طوا و تمتع فیہا طویلا یا رب محمد و آل محمد صلی علی محمد و آل محمد نعرہ حیدر